वेलकम टू द शो सत श्री अकाल सारे की जी आई नू मैं उसका मेजबान आदल मलक इस शो से जरा तुसा वास्ते पेश किया जाता है हर सैटरडे की हर हफ्ते की शामी 7 बजे तो 8 बजे तक नाजिन इस शो से असं तुसे दी लाइफ कॉज लेंदे हैं तो इमिग्रेशन से मुतलक मामला ते तुसें की एडवाइस करते हैं अगर तुसें की या तुसें किसी चाहने वाले की किसी किस्म का कोई इमिग्रेशन मसला दरपेश है तो बिल्कुल तुसें प्रोग्राम से फोन करके लाइव एडवाइस ले सकते हो नाजिन अगर तुसें प्रोग्राम से शामिल होना चाहो तो जहाँ नंबर तुसदी स्क्रीन पर नज़र आ रहा है इसी नंबर पर कॉन्टैक्ट करके असर नाल गल कर सकते हो और जो तुसदी कॉल मिल जाए तो कोशिश करो तुसी अपनी टीवी की वॉल्यूम धीमी करके असों से सवाल पूछो बेशुमार गला लाइन से इंतजार कर रहे बढ़ने अज के पहले कॉलर की तरफ और तक लाइन तक पहुंचना जी फरमाओ जी सत श्री अकाल जी की पूछना है बिल्कुल तुसी गल कर रहे हो ठीक है बिल्कुल जरा तुसदा फ्रेंड है अगर और तुसें दी ग्रैंड मदर की रादारी स्पॉन्सर करना चाहते हैं तो बिल्कुल वो कर सकते हैं तो इस विच जो डॉक्यूमेंट्स तुसें की इतों भेजने पेंगे एक तो उन्होंने पासपोर्ट की कापी भेजनी पेगी ना उन्होंने कोई बैंक स्टेटमेंट भेजनी पेगी कोई 6 महीने की अगर वो काम कर रहे हैं तो उन्होंने 6 महीने की पे स्लिप अगर वो अपना काम है तो सेल्फ इंप्लॉयमेंट है तो टैक्स रिटर्न तो इस अगर उन्होंने अपना मकान है तो मकान की लैंड रजिस्ट्री अगर वो किराए पर रह रहे हैं ते टेनेंसी एग्रीमेंट ए सारे के सारे पेपर इस दे नाल तुसी अपने किसी लोकल वकील को जाके स्पॉन्सरशिप तैयार करवा सकते हो ते उस पे तुसी इंडिया भेजते हैं तो जो इंडिया थ्रू एप्लीकेशन करते हैं तो उस विच जिहड़े उन्हां दी बैंक स्टेटमेंट हो गई है या कोई प्रॉपर्टी के पेपर वगैरह हो गए हैं या फिर उन्हां दी कोई फिक्स डिपोजिट वगैरह या बोंड वगैरह है वो सारे डॉक्यूमेंट्स नाल अटैच करके विजिट वीजे वास्ते अप्लाई कर सकते हैं तो अजकल जो विजिट वीजे वास्ते एप्लीकेशन इंडिया जमा होती है तो 2-3 वीक के अंदर अंदर फैसला आ जाता है अगर एप्लीकेशन अप्रूव हो तो 6 महीने का वीज़ा मिलना है तो 6 महीने के अंदर इतने तुसीं भी विजिट करके वापस इंडिया जा सकते हैं बढ़ते नैक्सट कॉलर दर जी फरमाओ जी हेलो जी फरमाओ हेलो सत श्री अकाल मेरी आंटी आए हुए इंडिया तो काफी चिर आ गए थे आउंदे जा रहे ठीक ते उन्हां ने ना अपने इथे पीएल जिहड़ा अपना केस लाया सी 70 दे हैगे आ 70 ਸਾਲਾਂ ਦੇ ਹੈਗੇ ਉਹਨਾਂ ਦਾ ਜਿਹੜਾ ਜਿਹੜਾ ਕੇਸ ਸੀਗਾ ਰਿਫਿਊਜ਼ ਹੋ ਗਿਆ ਸੀਗਾ ਠੀਕ ਤੇ ਬਾਅਦ ਚ ਉਹਨਾਂ ਨੇ ਜਿਹੜਾ ਉਹਨਾਂ ਨੂੰ ਸਾਈਨਾਂ ਤੇ ਲਾਤਾ ਹੈਗਾ ਸਾਈਨ ਪਹਿਲੀ ਵਾਰੀ ਜਿੱਦਾਂ ਕਰਨੀ ਸੀ ਉਹ ਮਿਸ ਹੋ ਗਿਆ ਹੁਣ ਸੈਕਿੰਡ ਟਾਈਮ ਕਰਨੇ ਹੈਗੇ ਕੀ ਉਹਨਾਂ ਨੂੰ ਵਾਪਸ ਇੰਡੀਆ ਵੀ ਚੜਾ ਸਕਦੇ ਹੈਗੇ 70 ਸਾਲਾਂ ਦੇ ਹੈਗੇ ਆ ਉਹਨਾਂ ਨੇ ਉਹਨਾਂ ਨੂੰ ਉਹਦਾ ਟੈਂਪਰੇਰੀ ਸਟੇ ਸੀ ਹੈਗੀ ਜਦੋਂ ਕਾਫੀ ਲੌਂਗ ਟਾਈਮ ਤੋਂ ਇੱਥੇ ਆਉਂਦੇ ਜਾਂਦੇ ਹੈਗੇ ਟੈਂਪਰੇਰੀ ਸਟੇ ਹੈਗੀ ਪਰ ਉਹਨਾਂ ਨੂੰ ਸਾਈਨ ਕਰ ਦੇਣਾ ਪਹਿਲੀ ਵਾਰੀ ਪਾਇਆ ਸੀ ਮਿਸ ਹੋ ਗਿਆ ਸੈਕਿੰਡ ਟਾਈਮ ਉਹਨਾਂ ਨੇ ਜਾਣਾ ਹੈ ਕੀ ਉਹਨਾਂ ਨੂੰ ਬਾਹਰ ਭੇਜ ਸਕਦੇ ਹੈਗੇ ਵਾਪਸ ਇੰਡੀਆ ਜਾਂ ਨਹੀਂ ਕੀ ਉਹਨਾਂ ਨੂੰ ਭੇਜਣਗੇ ਕੀ ਹੋ ਸਕਦਾ ਹੈਗਾ ਠੀਕ बिल्कुल असं दसते हैं जहाँ तक उन्होंने केस का ताल्लुक है तो बुनियादी तौर पर होम ऑफिस की पॉलिसी है कि अगर कोई ओवर 70 हो उसकी स्ट्रेट है वो डिपोर्ट या रिमूव नहीं कर सकते हैं मगर क्योंकि जिस तरह तुमने मैंने दसिया कि इन्हें एप्लीकेशन रिफ्यूज़ हो गई सी और उस पर अगर इन्हें अपील नहीं की तो फिर होम ऑफिस वाले इन्हें की रिमूव इतों कर सकते हैं तो बेहतर ऑप्शन यही है कि किसी चंगे जो वकील को जाओ उन्हें को रिफ्यूजल लैटर दिखाओ तो इस मैटर की तुम कोर्ट से चैलेंज कर दो अगर तुम कोर्ट से चैलेंज कर देने हो एप्लीकेशन कोर्ट से पेंडिंग रहती है फिर ये कानूनी तौर पर इतने रह सकते हैं वरना अगर साइना तो इसी तरह जाते रहन तो होम ऑफिस वाले उन्हें की इतने डिटेन तो नहीं करेंगे मगर उन्हें की रिमूवल डायरेक्शन दे के टिकट दे के कह सकते हैं कि तुम्हें इस तारीख एयरपोर्ट पर जाना है क्योंकि तुम्हारा कोई केस नहीं चल रहा तुम कोई इतने रहने की बेसिस नहीं है नाजिन बढ़ते हैं नैक्सट कॉल अवर जी फरमाओ जी हेलो जी फरमाओ सत श्री अकाल इंडेफिनिट कदों मिली है इंडेफिनिट मेनू इंडेफिनिट मिली थी लास्ट 18 अक्टूबर नवंबर 2014 हाँ जी हाँ जी ठीक
ਠੀਕ ਹੈ ਬਿਲਕੁਲ, ਤੁਸੀਂ ਕੀ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਹੈ। ਨੈਸ਼ਨੈਲਿਟੀ ਤੁਸੀਂ ਸਟੇਟ ਅਵੇ ਅਪਲਾਈ ਕਰ ਸਕਦੇ ਹੋ, ਅਤੇ ਤੁਸੀਂ ਕੀ ਕੋਈ B1 ਟੈਸਟ ਕਰਨ ਦੀ ਲੋੜ ਨਹੀਂ ਹੋਣੀ, ਕਿਉਂਕਿ ਜਿਹੜੀ ਗੌਰਮੈਂਟ ਹੈ, ਜਿਹੜਾ ਹੋਮ ਆਫਿਸ ਹੈ, ਉਹ ਕਹਿ ਰਹੇ ਹਨ ਕਿ ਅਗਰ ਕਿਸੇ ਕੀ ਇਨਡੈਫੀਨਿਟ ਮਿਲੀ ਹੈ ਅਕਤੂਬਰ 2013 ਤੋਂ ਬਾਅਦ, ਅਤੇ ਉਹ ਨੈਸ਼ਨੈਲਿਟੀ ਜਦੋਂ ਅਪਲਾਈ ਕਰਦੇ ਹਨ ਅਤੇ ਆਪਣੇ ਪੁਰਾਣੇ ਐਵੀਡੈਂਸ ਦੇ ਉੱਪਰ ਰਿਲਾਈ ਕਰ ਸਕਦੇ ਹਨ, ਤੁਸੀਂ ਕੀ ਨਵਾਂ ਟੈਸਟ ਜਾਂ ਨਵਾਂ ਸਰਟੀਫਿਕੇਟ ਪ੍ਰੋਵਾਈਡ ਕਰਨ ਦੀ ਲੋੜ ਨਹੀਂ ਪੈਣੀ। ਨਾਜ਼ਰੀਨ ਪੜ੍ਹਦੇ ਨੈਕਸਟ ਕਾਲਰ, ਜੀ ਫਰਮਾਓ। ਹੈਲੋ ਜੀ, ਫਰਮਾਓ। ਹਾਂਜੀ ਮਲਿਕ ਸਰ, ਤੁਹਾਡੇ ਕੋਲ ਦੋ ਕੁਐਸਚਨ ਸਨ ਜੀ। ਇੱਕ ਤੇ ਪੁੱਛਣਾ ਸੀ ਕਿ ਮੇਰੀ ਐਕਸਟੈਂਸ਼ਨ ਹੈ, ਮੇਰਾ ਪਹਿਲੇ ਸਪਾਊਸ ਵੀਜ਼ਾ ਲੱਗਾ ਸੀ 2.5 ਸਾਲ ਦਾ, ਹੁਣ ਅਨਦਰ 2.5 ਸਾਲ ਦੀ ਐਕਸਟੈਂਸ਼ਨ ਕਰਵਾਉਣੀ। ਅੱਛਾ, ਦੋ ਚੀਜ਼ਾਂ ਪਲੀਜ਼ ਦੱਸੋ ਕਿ ਕੋਈ ਮੈਂਟੇਨੈਂਸ ਰਿਕੁਆਇਰਮੈਂਟ ਨਹੀਂ, ਕੋਈ ਫੰਡ ਮਿਨੀਮਮ ਦੀ, ਸੈਕੰਡਲੀ ਫਾਰਮ ਕਿਹੜਾ ਯੂਜ਼ ਕਰਨਾ, ਔਰ ਸੈਕੰਡ ਕੁਐਸਚਨ ਹੈ ਕਿ ਸੁਣਿਆ ਕਿ ਰੀਸੈਂਟਲੀ ਕੋਈ ਹਾਊਸ ਆਫ ਕਾਮਨ ਵਿੱਚ ਕੋਈ ਨੈਸ਼ਨੈਲਿਟੀ ਦੇ ਬਾਰੇ ਕੋਈ ਨਈ ਰਿਕੁਆਇਰਮੈਂਟ ਲਾ ਕੋਈ ਅਪਰੂਵ ਹੋਇਆ ਕਿ ਬਿਲਕੁਲ ਅਸੀਂ ਠੀਕ ਠੀਕ ਹੈ ਬਿਲਕੁਲ। ਜਹਾਂ ਤੱਕ ਮਿਨੀਮਮ ਰਿਕੁਆਇਰਮੈਂਟ ਦਾ ਤਾਲੁਕ ਹੈ ਮੈਂਟੇਨੈਂਸ ਦਾ, ਉਹ ਕਿਸੇ ਕਿਸਮ ਦੀ ਕੋਈ ਕੰਡੀਸ਼ਨ ਜਾਂ ਰੂਲ ਨਹੀਂ ਹੈ, ਅਤੇ ਤੁਸੀਂ ਦੀ ਜਿਹੜੀ ਸਾਲਾਨਾ ਇਨਕਮ ਹੋਣੀ ਚਾਹੀਦੀ ਹੈ ਵਾਈਫ, ਔਰ ਤੁਸੀਂ ਦੀ ਮਿਲਾ ਕੇ 18,600 ਤੋਂ ਜ਼ਿਆਦਾ ਹੋਣੀ ਚਾਹੀਦੀ ਹੈ, ਬੈਂਕ ਬੈਲੈਂਸ 'ਤੇ ਕੋਈ ਅਮਾਊਂਟ ਮੇਨਟੇਨ ਹੋ ਨਾ ਹੋ, ਹੋਮ ਆਫਿਸ ਕੀ ਕੋਈ ਲੈਣਾ ਦੇਣਾ ਨਹੀਂ ਹੈ। ਐਪਲੀਕੇਸ਼ਨ ਫਾਰਮ ਜਿਹੜਾ ਤੁਸੀਂ ਭਰ ਕੇ ਫਿਲ ਕਰਕੇ ਹੋਮ ਆਫਿਸ ਕੀ ਭੇਜਣਾ ਹੈ, ਉਹ FLR M ਫਾਰਮ ਹੈ, ਅਤੇ ਇਸ ਦੇ ਨਾਲ ਜਿਹੜੀ ਉਹਨਾਂ ਦੀ ਫੀ ਹੈ ਉਹ ਕੋਈ £649 ਬਣਦੀ ਹੈ। ਅਤੇ ਜਹਾਂ ਤੱਕ ਨਿਊ ਰੂਲਸ ਦਾ ਤਾਲੁਕ ਹੈ, ਅਤੇ ਨੈਸ਼ਨੈਲਿਟੀ ਅਸੀਂ ਥੋੜ੍ਹੀ ਬਹੁਤੀ ਅਤੇ ਚੇਂਜਿਸ ਉਹਨਾਂ ਜਨਵਰੀ ਇਸ ਸਾਲ ਕੀਤੀ ਸੀ, ਇਸ ਤੋਂ ਬਾਅਦ ਥੋੜ੍ਹੀ ਬਹੁਤੀ ਹੁਣ ਇੰਗਲਿਸ਼ ਟੈਸਟ ਦੇ ਮੁਤਲਕਾ ਉਹਨਾਂ 5 ਨਵੰਬਰ ਤੋਂ ਬਾਅਦ ਲਾਗੂ ਕੀਤੀ ਹੈ। ਹਾਲੇ ਕੋਈ ਬੜੀ ਚੇਂਜ ਨਹੀਂ ਆ ਰਹੀ ਨੈਸ਼ਨੈਲਿਟੀ ਮੁਤਲਕਾ, ਅਗਰ ਕਿਸੇ ਕਿਸਮ ਦਾ ਕੋਈ ਕਾਨੂੰਨ ਆਉਂਦਾ ਹੈ ਜਾਂ ਕੋਈ ਹੋਮ ਆਫਿਸ ਲਈ ਅਨਾਊਂਸਮੈਂਟ ਕਰ ਦੇਣ, ਤਾਂ ਬਿਲਕੁਲ ਤੁਸੀਂ ਪ੍ਰੋਗਰਾਮ ਤੱਕਦੇ ਰਹੋ, ਅਸੀਂ ਤਾਂ ਪਰਸੋਂ ਕੀ ਪ੍ਰੋਗਰਾਮ ਦੇ ਜ਼ਰੀਏ ਆਗਾਹੀ ਪਹੁੰਚਾ ਦੇਣਗੇ। ਨਾਜ਼ਰੀਨ ਬਣਦੇ ਹੈ ਨੈਕਸਟ ਕਾਲਰ ਵਰ, ਜੀ ਫਰਮਾਓ। ਹੈਲੋ, ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ, ਮੁਝੇ ਇੱਕ ਕੁਐਸਚਨ ਪੁੱਛਣਾ ਹੈ ਆਪਸੇ ਜੀ। ਯੇ ਜੋ 7 ਈਅਰ ਕੇ ਬਿਹਾਫ ਹਮੇ ਅਭੀ ਸਟੇ ਮਿਲਾ ਹੈ, ਲੇਕਿਨ ਉਸ ਪੇ ਯੇ ਲਿਖਾ ਹੁਆ ਹੈ ਨੋ ਰਿਸੋਰਸ ਟੂ ਪਬਲਿਕ ਫੰਡ, ਤੋ ਹਮ ਐਪਲੀਕੇਸ਼ਨ ਦੇ ਸਕਤੇ ਹੈ ਕਿ ਹਮੇ ਯੇ ਰਿਸਟ੍ਰਿਕਸ਼ਨ ਹਮਾਰੇ ਉਸਸੇ ਹਟਾਏ, ਮੇਰੇ ਸਾਥ ਬੱਚੇ ਵੀ ਹੈ ਫਰੀ, ਔਰ ਮੁਝੇ ਅਕੋਮੋਡੇਸ਼ਨ ਕਾ ਬਹੁਤ ਮਸਲਾ ਹੈ, ਮੈਂ ਕਿਆ ਕਰੂੰ। ਠੀਕ ਹੈ ਬਿਲਕੁਲ, ਪਹਿਲੀ ਬਾਤ ਤੋਂ ਇਹ ਕਾਫੀ ਅੱਛੀ ਬਾਤ ਹੈ ਕਿ ਆਪਕੋ ਕਰ ਕਰਾ ਕੇ ਉਹਨਾਂ ਨੇ 7 ਈਅਰਸ ਕੀ ਬੇਸਿਸ ਪੇ ਸਟੇ ਦੇ ਦਿਆ ਹੈ, ਤੋ ਜ਼ਾਹਰੀ ਬਾਤ ਹੈ ਆਪ ਜਬ ਸਟੇ ਮਿਲਾ ਥਾ ਹੋਮ ਆਫਿਸ ਕੋ ਆਪਨੇ ਸੈਟਿਸਫਾਈ ਕੀਆ ਥਾ ਕਿ ਪਿਛਲੇ 7 ਸਾਲ ਸੇ 8 ਸਾਲ ਸੇ ਆਪ ਆਪਣੇ ਆਪ ਕੋ ਅਕੋਮੋਡੇਟ ਕਰ ਰਹੇ ਹੈਂ, ਮੇਨਟੇਨ ਕਰ ਰਹੇ ਹੈਂ, ਆਪ ਗੌਰਮੈਂਟ ਕੇ ਉੱਪਰ ਬਰਡਨ ਨਹੀਂ ਹੈ, ਇਸੀ ਕੀ ਬੜੀ ਵਜ੍ਹਾ ਥੀ ਕਿ ਹੋਮ ਆਫਿਸ ਨੇ ਅਭੀ ਆਪਕੋ ਸਟੇ ਦਿਆ। ਤੋ ਮੇਰਾ ਆਪਣਾ ਮਸ਼ਵਰਾ ਤੋ ਯੇ ਹੈ ਕਿ ਕੋਸ਼ਿਸ਼ ਕਰੇ ਕਿ ਬੈਨੀਫਿਟ ਕੇ ਉੱਪਰ ਨਾ ਰਿਲਾਈ ਕਰੇ, ਆਪਣੇ ਆਪਕੋ ਖੁਦ ਅਕੋਮੋਡੇਟ ਮੇਨਟੇਨ ਕਰੇ, ਤਾਂ ਕਿ ਜਬ ਆਪਕੋ ਐਕਸਟੈਂਸ਼ਨ ਕਰਾਨੀ ਪੜੇ ਤੋ ਕਿਸੇ ਕਿਸਮ ਕਾ ਕੋਈ ਪ੍ਰੋਬਲਮ ਮਸਲਾ ਨਾ ਹੋ। ਮਗਰ ਅਗਰ ਆਪਕੇ ਹਾਲਾਤ ਬਿਲਕੁਲ ਹੀ ਖਰਾਬ ਹੈ, ਆਪ ਕਾਮ ਨਹੀਂ ਕਰ ਪਾਤੇ ਕਿਉਂਕਿ ਬੱਚੋਂ ਕੋ ਲੁਕ ਆਫਟਰ ਕਰ ਰਹੇ, ਔਰ ਆਪਕੋ ਹਾਊਸਿੰਗ ਜਾਂ ਫਿਰ ਚਾਈਲਡ ਟੈਕਸ ਕ੍ਰੈਡਿਟ ਜਾਂ ਫਿਰ ਚਾਈਲਡ ਬੈਨੀਫਿਟ ਚਾਹੀਏ, ਤੋ ਬਿਲਕੁਲ ਹੋਮ ਆਫਿਸ ਸੇ ਆਪ ਰਾਬਤਾ ਕਰ ਸਕਤੇ, ਇਸਮੇ 100% ਚਾਂਸਿਸ ਨਹੀਂ ਹੋਤੇ, ਮਗਰ ਆਪ ਐਪਲੀਕੇਸ਼ਨ ਹੋਮ ਆਫਿਸ ਮੇਂ ਜਮਾ ਕਰਾ ਸਕਤੇ, ਉਸ ਬਾਅਦ ਉਨਕੀ ਮਰਜ਼ੀ ਰਹਤੀ ਹੈ, ਅਗਰ ਕੋਈ ਆਪਕਾ ਐਕਸੈਪਸ਼ਨਲ ਕੇਸ ਹੈ ਤੋ ਉਸ ਕੇਸ ਮੇਂ ਵੋ ਬੈਨੀਫਿਟ ਵਗੈਰਾ ਅਪਰੂਵ ਕਰ ਦੇਤੇ। ਫਾਰ ਇੰਸਟੈਂਸ ਅਗਰ ਕਿਸੀ ਕੇਸ ਮੇਂ ਕੋਈ ਬ੍ਰਿਟਿਸ਼ ਬੱਚਾ ਇਨਵੋਲਵ ਹੈ ਤੋ ਉਸ ਕੇਸਿਸ ਮੇਂ ਹੋਮ ਆਫਿਸ ਵਾਲੇ ਡਿਸਕ੍ਰਿਪਸ਼ਨ ਐਕਸਰਸਾਈਜ਼ ਕਰਤੇ ਹੈ। ਅਬ ਆਪਕੇ ਕੇਸ ਮੇਂ ਕਿਉਂਕਿ ਬੱਚੋਂ ਕੇ ਪਾਸ ਅਭੀ ਬ੍ਰਿਟਿਸ਼ ਪਾਸਪੋਰਟ ਨਹੀਂ ਹੈ, ਤੋ ਮੇਰੇ ਆਪਣੇ ਹਿਸਾਬ ਸੇ ਲਿਮਿਟਿਡ ਚਾਂਸਿਸ ਹੈ, ਮਗਰ ਫਿਰ ਵੀ ਆਪ ਕੋਸ਼ਿਸ਼ ਕਰਨਾ ਚਾਹੇ ਤੋ ਕਰ ਸਕਤੇ। ਨਾਜ਼ਰੀਨ ਬਣਦੇ ਨੈਕਸਟ ਕਾਲਰ ਦੀ ਤਰਫ, ਜੀ ਫਰਮਾਓ ਜੀ। ਹੈਲੋ ਜੀ, ਜੀ ਫਰਮਾਓ। ਸਤਿ ਸ੍ਰੀ ਅਕਾਲ। ਮੈਂ ਪੁੱਛਣਾ ਸੀਗਾ ਕਿ ਆਪਣੇ ਮੇਰਾ ਕੇਸ ਲੱਗਿਆ ਹੋਇਆ ਜੀ ਹਿਊਮਨ ਰਾਈਟਸ ਦੇ ਵਿੱਚ। ਅੱਛਾ, ਹਾਂਜੀ, ਮੈਨੂੰ 12 ਸਾਲ ਹੋ ਗਏ ਸੀ ਰਹਿੰਦੇ ਨੂੰ। ਠੀਕ, ਤੇ ਇਹਦਾ ਕੋਈ ਨਵਾਂ ਲਾ ਵਗੈਰਾ ਕੋਈ ਹੈਗਾ, ਕੋਈ ਚਾਂਸ ਵਗੈਰਾ ਕੋਈ ਮਿਲਣ ਦੇ ਜਾਂ ਕੋਈ ਨਹੀਂ ਹੈ ਜੀ? ਔਰ ਹਿਊਮਨ ਰਾਈਟਸ ਦਾ ਕੇਸ ਰਿਫਿਊਜ਼ ਹੋ ਗਿਆ ਹੈ? ਰਿਫਿਊਜ਼ ਹੋਇਆ ਹੈ ਉਹ ਵੀ ਕਦੀ ਹੋਇਆ? ਨਹੀਂ, ਪਹਿਲਾਂ ਹੋ ਗਿਆ ਸੀਗਾ, ਇੱਕ ਵਾਰ ਦੁਬਾਰਾ ਪਾਤਾ ਸੀਗਾ ਉਹਨਾਂ ਨੇ। ਅੱਛਾ, ਠੀਕ ਹੈ ਠੀਕ ਹੈ ਬਿਲਕੁਲ। ਅਗਰ ਤੁਸੀਂ ਦੀ ਐਪਲੀਕੇਸ਼ਨ ਹਾਲੇ ਪੈਂਡਿੰਗ ਹੈ, ਕੇਸ ਤੁਸੀਂ ਚੱਲ ਰਿਹਾ ਹੈ, ਤੇ ਫਿਰ ਤਾਂ ਤੁਸੀਂ ਆਰਾਮ ਨਾਲ ਵੇਟ ਕਰੋ, ਤੇ ਜਿੱਦਾਂ ਤੁਸੀਂ ਕਿ ਟਾਈਮ ਜ਼ਿਆਦਾ ਨਿਕਲਦਾ ਉਤਨੇ ਵਧੀਆ ਚਾਂਸਿਸ ਬਣਦੇ ਹਨ। ਅਤੇ ਹਾਲੇ ਕੋਈ ਐਮਨੈਸਟੀ ਜਾਂ ਕੋਈ ਸਕੀਮ ਆਉਣੇ ਦੀ ਕੋਈ ਲੀਗਲ ਅਨਾਊਂਸਮੈਂਟ ਨਹੀਂ ਹੋਈ, ਮਗਰ ਮੇ ਵੀ ਕੋਈ ਚਾਂਸਿਸ ਹਨ ਕਿ ਅਗਲੇ ਸਾਲ ਮਈ ਜੂਨ ਤੋਂ ਬਾਅਦ ਕੋਈ ਸਕੀਮ ਵਗੈਰਾ ਲੈ ਕੇ ਆਉਣ, ਅਤੇ ਜੈਸੇ ਕੋਈ ਸਕੀਮ ਜਾਂ ਅਨਾਊਂਸਮੈਂਟ ਆਏਗੀ ਜਾਂ ਫਿਰ ਕੋਈ ਪਾਲਿਸੀ ਲੈ ਕੇ ਆਉਣਗੇ, ਅਸੀਂ ਤੁਸੀਂ ਕੀ ਪ੍ਰੋਗਰਾਮ ਦੇ ਜ਼ਰੀਏ ਆਗਾਹੀ ਕਰਨਗੇ। ਔਰ ਅਗਰ ਜਿਹੜੀ ਤੁਸੀਂ ਮੁੜ ਕੇ ਐਪਲੀਕੇਸ਼ਨ ਜਮ੍ਹਾਂ ਕਰਾਈ ਹੈ ਉਸ ਵਿੱਚ ਵੀ ਜਵਾਬ ਆ ਜਾਏ, ਤਾਂ ਫਿਰ ਤੁਹਾਡੇ ਕੋਲ ਆਪਸ਼ਨ ਹੋਏਗੀ ਕਿ ਤੁਸੀਂ ਇਸ ਦੇ ਖਿਲਾਫ਼ ਕੋਰਟ 'ਤੇ ਅਪੀਲ ਕਰ ਸਕਦੇ ਹੋ। ਨਾਜ਼ਰੀਨ ਬਣਦੇ ਨੈਕਸਟ ਕਾਲਰ ਵਰ, ਨਾਜ਼ਰੀਨ ਵਕਤ ਹੋਇਆ ਚੱਲਦਾ, ਇੱਥੇ ਛੋਟੀ ਸੀ ਬ੍ਰੇਕ ਦਾ, ਤੁਸੀਂ TV ਕਰਦੇ ਰਹੋ, ਅਸੀਂ ਚੰਦੀ ਲਮੋ 'ਤੇ ਫਿਰ ਹਾਜ਼ਰ ਹੋ ਕੇ ਤੁਸੀਂ ਦੇ ਸਵਾਲਾਂ 'ਤੇ ਜਵਾਬ ਦੇਣਗੇ। ਸੋ ਨਾਜ਼ਰੀਨ, ਅਸੀਂ ਕਾਲ ਦਾ ਸਿਲਸਿਲਾ ਉੱਥੋਂ ਸ਼ੁਰੂ ਕਰਦੇ ਹਾਂ ਜਿੱਥੇ ਬ੍ਰੇਕ 'ਤੇ ਪਹਿਲੇ ਰੁਕਿਆ, ਅਤੇ ਦਫ਼ਤਰ ਲਾਈਨ ਤੱਕ ਹੋਣਾ। ਜੀ ਫਰਮਾਓ।
हाँ जी भाजी, मैं तुम्हें पूछना सी कि साडा ना फाइलिंग दा केस आ ठीक ते 2 महीने हो गए मेरी इंटरव्यू हुई सीगी, ठीक उस तो बाद चले कुछ दसिया नहीं, उन्होंने कोई लेटर नहीं आया हैगा। ठीक हाँ जी पूछना सी किन्ना टाइम लाउंदे लेटर पाउण नूं, जिदा कोई रोज अस्कारा नूं। ठीक ठीक है बिल्कुल। अजकल असाइलम केसेस से थोड़ा बहुत क्यू ज्यादा है, ते तुसदा इंटरव्यू हो गया है, ते कोई फिक्र करने वाली गल नहीं है। आइंदा आने वाले 4 माह के अंदर अंदर होम ऑफिस वाले मेरे अपने हिसाब नाल फैसला दे देंगे, ते जो डिसीजन होगा उस विच दो ही ऑप्शन होंगे हैं, एक ते वो तुसदी एप्लीकेशन अप्रूव कर सकते हैं या फिर दूसरा वो तुसदी एप्लीकेशन रिफ्यूज कर सकते हैं। अगर ते अप्रूव हो गई तो चंगी गल है, अगर उन्हें रिफ्यूज कर दी तो उन्हें तुसें की एक नोटिस इशू करना है और उस विच एक्सप्लेन करेंगे कि किस ग्राउंड के ऊपर उसका केस रिफ्यूज कर रहे हैं और तुसों को अपील की ऑप्शन मौजूद होगी। तो बेहतर है कोई 3-4 माह तक और वेट करो। बढ़ते नेक्स्ट कॉलर दर जी फरमाओ हेलो जी। हेलो भाजी, मैं बस ना हुणे जे फोन ਕੀਤਾ ਸੀ ਆਪਣੇ ਗ੍ਰੈਂਡ ਮਦਰ ਨੂੰ ਫੋਨ ਵਾਸਤੇ, ਜੀ ਮੈਨੂੰ ਇਹ ਨਹੀਂ ਸ਼ੋਰ ਹੋਇਆ ਵੀ ਜਿਹੜੇ ਬੰਦੇ ਨੇ ਫੋਨ ਕੀਤਾ ਵੀ ਉਹਨੂੰ ਇੱਥੇ ਕਿੰਨਾ ਬੈਲੈਂਸ ਚਾਹੀਦਾ ਬੈਂਕ ਦਾ, ਤੇ ਮੈਨੂੰ ਇੰਡੀਆ ਤੋਂ ਕਿੰਨਾ ਬੈਲੈਂਸ ਸ਼ੋ ਕਰਨਾ ਪਊਗਾ ਠੀਕ ਉਧਰ ਜਿਹਨੇ ਇੰਡੀਆ ਤੋਂ ਆਉਣਾ। ਇੱਕ ਸਵਾਲ ਮੇਰਾ ਹੋਰ ਹੈ, ਜੇ ਮੈਂ ਥੋੜਾ ਮਤਲਬ ਆਪਣੀ ਸਿਸਟਮ ਨੂੰ ਮੰਗਵਾਉਣਾ ਚਾਹੁੰਦਾ ਠੀਕ ਨਾਲ ਹੋਰ ਠੀਕ, ਲੇਕਿਨ ਵੱਖਰੀ ਵੱਖਰੀ ਫਾਈਲ ਲਾਉਣ ਵਾਸਤੇ ਠੀਕ, ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨਾਲ ਇੱਕ 5-6 ਸਾਲ ਦਾ ਬੱਚਾ ਵਾ ਠੀਕ, ਤੇ ਉਹ ਜਿਹੜੀ ਮੇਰੀ ਸਿਸਟਰ ਉਹਦੀ ਉਮਰ ਹੈਗੀ ਆ 30 ਸਾਲ ਠੀਕ 30 30 ਗਿਆ ਠੀਕ, ਤੇ ਉਹ ਉਹਨਾਂ ਦਾ ਵੀਜ਼ਾ ਲੱਗ ਸਕਦਾ ਵਾ, ਉਹ ਆ ਸਕਦੇ ਇੱਥੇ 2-4 ਮਹੀਨੇ ਵਾਸਤੇ ਕਿ ਨਹੀਂ ਆ ਸਕਦੇ, ਇਹ ਮੈਨੂੰ ਪਲੀਜ਼। ਠੀਕ ਠੀਕ ਹੈ ਬਿਲਕੁਲ। ਜਹਾਂ ਤੱਕ ਤੁਸੀਂ ਗ੍ਰੈਂਡ ਮਦਰ ਦਾ ਤਾਲੁਕ ਹੈ ਅਤੇ ਉਹਨਾਂ ਦੇ ਬੈਂਕ 'ਤੇ ਕੋਈ 4-5 ਲੱਖ ਰੁਪਏ ਹੋਣ 'ਤੇ ਜ਼ਿਆਦਾ ਚੰਗੀ ਗੱਲ ਹੈ। ਇੱਥੋਂ ਜਿਹੜਾ ਸਪੋਂਸਰ ਕਰਦਾ ਹੋ ਉਸੀ ਅਗਰ ਮਹਾਨਾ ਇਨਕਮ ਹੈ, ਅਗਰ ਉਹ ਪੇ ਸਲਿੱਪ ਆਪਣੀ ਨਾਲ ਭੇਜ ਦੇ ਅਤੇ ਨਾਲ 2-3 ਹਜ਼ਾਰ ਪਾਉਂਡ ਹੋਣ ਤਾਂ ਚੱਲ ਜਾਣਾ ਹੈ। ਅਤੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਸਿਸਟਰ ਹਨ ਉਹਨਾਂ ਦੀ ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਮਗਰ 100% ਚਾਂਸਿਸ ਨਹੀਂ ਹੁੰਦੇ ਹਨ। ਅਤੇ ਬਿਲਕੁਲ ਉਹਨੇ ਤੁਸੀਂ ਵੱਖਰੀ ਫਾਈਲ ਜਮ੍ਹਾਂ ਕਰਾਓ ਅਤੇ ਨਾਲ ਬੇਬੀ ਵੀ ਅਪਲਾਈ ਕਰ ਸਕਦਾ ਹੈ। ਨਾਜ਼ਰ ਪੜਦੇ ਨੈਕਸਟ ਕਾਲਰ ਦਰ ਜੀ ਫਰਮਾਓ। ਬਿਲਕੁਲ ਕਾਫੀ ਚੰਗੀ ਗੱਲ ਹੈ, ਬਿਲਕੁਲ ਅਗਰ ਤੁਸੀਂ ਉਹਨਾਂ ਦੀ ਸਪੋਂਸਰ ਕਰਨਾ ਚਾਹੋ ਕਰ ਸਕਦੇ ਹੋ, ਤੇ ਬਿਹਤਰ ਆਪਸ਼ਨ ਹੋਏਗੀ ਕਿ ਜਿਹੜੀ ਰਾਹਦਾਰੀ ਤੁਸੀਂ ਭੇਜਣੀ ਹੈ ਤੁਸੀਂ ਹਸਬੈਂਡ ਨਾਲ ਜੁਆਇੰਟ ਰਾਹਦਾਰੀ ਤਿਆਰ ਕਰਕੇ ਭੇਜ ਸਕਦੇ ਹੋ, ਤੇ ਤੁਸੀਂ ਆਪਣੀ ਬੈਂਕ ਬੈਲੈਂਸ ਬੈਂਕ ਸਟੇਟਮੈਂਟ ਜਮ੍ਹਾਂ ਕਰਾਓ, ਹਸਬੈਂਡ ਦੀ ਪੇ ਸਲਿੱਪ ਨਾਲ ਜਮ੍ਹਾਂ ਕਰਾਓ, ਤੁਸੀਂ ਦੋਨੋਂ ਦੀ ਬੈਂਕ ਸਟੇਟਮੈਂਟ ਅਟੈਚ ਹੋ ਜਾਣ ਤੇ ਨਾਲ ਮਕਾਨ ਦੇ ਪੇਪਰ ਤੁਸੀਂ ਇੰਡੀਆ ਭਿਜਵਾ ਦਿਓ ਤੇ ਉੱਥੋਂ। ਪਰ ਜੀ ਉਹਦੇ ਚ ਥੋੜੀ ਜਿਹੀ ਇੱਕ ਪ੍ਰੋਬਲਮ ਆ, ਕਿਉਂਕਿ ਮੇਰੇ ਜਿਹੜੇ ਹਸਬੈਂਡ ਆ ਉਹਨਾਂ ਨੂੰ ਜਿੱਦਾਂ ਹਲੇ ਪਰਮਾਨੈਂਟ ਨਹੀਂ ਮਿਲੀ, ਮੈਂ ਇੱਥੇ ਪਹਿਲਾਂ ਪਰਮਾਨੈਂਟ ਸੀਗੀ ਤੇ ਮੇਰੇ ਹਸਬੈਂਡ ਨੂੰ 2.5 ਈਅਰ ਦਾ ਵੀਜ਼ਾ ਮਿਲਿਆ ਸੀ। ਠੀਕ ਬਿਲਕੁਲ, ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣਾ ਕਿਉਂਕਿ ਤੁਸੀਂ ਦੋਨਾਂ ਜੁਆਇੰਟ ਸਪੋਂਸਰਸ਼ਿਪ ਭੇਜਣੀ ਹੈ, ਤੇ ਬੇਸ਼ੱਕ ਹਸਬੈਂਡ ਕੋਲ ਪੱਕੀ ਸਟੇ ਨਹੀਂ ਹੈ ਫਿਰ ਵੀ ਉਹ ਸਪੋਂਸਰ ਕਰ ਸਕਦੇ ਹਨ। ਠੀਕ ਹੈ ਭਾਜੀ, ਠੀਕ ਹੈ, ਥੈਂਕ ਯੂ ਫਾਰ ਯੋਰ ਕਾਲ। ਥੈਂਕ ਭਾਜੀ, ਥੈਂਕ ਯੂ। ਨਾਜ਼ਰ ਪੜਦੇ ਹੈ ਅਗਲੇ ਕਾਲਰ ਦਰ ਜੀ ਫਰਮਾਓ। ਹੈਲੋ ਜੀ, ਹੈਲੋ ਜੀ ਫਰਮਾਓ। ਹੈਲੋ ਭਾਜੀ, ਤੁਹਾਨੂੰ ਫੋਨ ਕੀਤਾ ਸੀ ਨਾ, ਉਹਨਾਂ ਨੇ ਜਿੱਦਾਂ ਤੁਹਾਨੂੰ ਦੱਸਿਆ ਕਿ ਸਾਡੀ ਆਂਟੀ ਜਿਹੜਾ ਆਈ ਹੋਈ ਇੰਡੀਆ ਤੋਂ, ਉਹਨਾਂ ਦਾ ਅਪੀਲ ਪਲਾਇਆ ਸੀ, ਇੱਥੇ ਰਿਫਿਊਜ਼ ਹੋ ਗਿਆ ਹੈਗਾ, ਪਰ ਅਪੀਲ ਵੀ ਉਸ ਤੋਂ ਬਾਅਦ ਅਸੀਂ ਕੋਰਟ 'ਚ ਵੀ ਲੈ ਕੇ ਗਏ ਸੀਗੇ। ਅੱਛਾ, ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਜਿੱਦਾਂ ਕੁਛ ਦੱਸਿਆ ਨਹੀਂ ਹੈਗਾ, ਪਰ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਸਾਈਨਾਂ 'ਤੇ ਲਾਤਾ ਹੈਗਾ। ਠੀਕ, ਜਿੱਦਾਂ ਟੈਂਪਰੇਰੀ ਸਟੇ ਦਿੱਤੀ ਹੈਗੀ ਆ। ਠੀਕ, ਔਰ ਇਹਨਾਂ ਦੀ ਅਪੀਲ ਹਾਲੇ ਪੈਂਡਿੰਗ ਹੈ, ਤੁਸੀਂ ਕੋਲ ਕੋਰਟ ਤੋਂ ਕੋਈ ਲੈਟਰ ਹੈ ਕਿ ਅਪੀਲ ਇਹਨਾਂ ਦੀ ਚੱਲ ਰਹੀ ਹੈ? ਹਾਂਜੀ, ਉਹ ਸਾਨੂੰ ਲੈਟਰ ਉਹਨਾਂ ਨੇ ਦਿੱਤਾ, ਅਸੀਂ ਆਪਣੇ ਸਲਿਸਟਰ ਨੂੰ ਪੁੱਛਿਆ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਸਾਈਨਿੰਗ ਦੀ ਚਿੱਠੀ ਆਈ ਜਿਹੜੀ ਪਹਿਲੀ ਸੀਗੀ, ਉਹ ਸਾਨੂੰ ਪਤਾ ਨਹੀਂ ਲੱਗਾ ਮਿਸ ਹੋ ਗਈ, ਉਹਨਾਂ ਨੇ 2nd ਨਵੰਬਰ ਦੇ ਵਿੱਚ ਇਹਨਾਂ ਨੂੰ ਸਾਈਨਿੰਗ ਤੇ 2nd ਟਾਈਮ ਜਾਣਾ ਹੈ। ਤੇ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸੀ ਉਹ ਕਦੋਂ ਰਿਫਿਊਜ਼ ਹੋਈ ਹੈ? ਇਹਨੂੰ ਕਾਫੀ ਟਾਈਮ ਹੋ ਗਿਆ ਹੈ, ਉਸ ਤੋਂ ਬਾਅਦ ਕੋਰਟ ਦੇ ਵਿੱਚ ਵੀ ਲੈ ਕੇ ਗਏ ਆ, 2-3 ਮਹੀਨੇ ਹੋ ਗਏ ਹੋਣੇ। ਤੇ ਕੋਰਟ ਦੀ ਤਰਫੋਂ ਵਾਲੇ ਐਕਨੋਲਜਮੈਂਟ ਲੈਟਰ ਤੁਸੀਂ ਕੀ ਮਿਲੀ ਹੈ, ਕੋਈ ਲੈਟਰ ਵਗੈਰਾ ਕਿ ਅਪੀਲ ਇਹਨਾਂ ਦੀ? ਹਾਂਜੀ, ਕੋਰਟ ਦੀ ਲੈਟਰ ਨਾਲ ਇਹੋ ਪਾਈ ਹੈਗੀ ਕਿ ਇਹਨਾਂ ਨੂੰ ਟੈਂਪਰੇਰੀ ਸਟੇ ਕੰਟਰੀ ਦਿੱਤੀ ਹੈ ਕਿ ਤੇ ਫਾਈਨਿੰਗ ਤੇ ਪਾਇਆ ਹੈਗਾ। ਠੀਕ ਠੀਕ ਹੈ, ਬਿਲਕੁਲ ਠੀਕ ਹੈ। ਅਗਰ ਇਹਨਾਂ ਦੀ ਕੋਰਟ ਤੇ ਅਪੀਲ ਪੈਂਡਿੰਗ ਹੈ, ਕੋਰਟ ਤੇ ਅਪੀਲ ਚੱਲ ਰਹੀ ਹੈ, ਤੇ ਫਿਰ ਬਿਲਾ ਜਜਕ ਸਾਈਨ ਤੇ ਜਾਣ, ਕਿਸੇ ਕਿਸਮ ਦਾ ਕੋਈ ਪ੍ਰੋਬਲਮ ਨਹੀਂ ਹੋਣਾ। ਤੇ ਅੱਜ ਕੱਲ ਨਾ ਫਾਈਨਿੰਗ ਤੇ ਜਾਂਦੇ ਕੀ ਪੁੱਛਦੇ ਕੁਛ ਕੀ ਹੁੰਦਾ ਹੈਗਾ? ਇਸ ਵਿੱਚ ਨਹੀਂ ਕੋਈ ਚੀਜ਼ ਨਹੀਂ ਪੁੱਛਣੀ, ਅਗਰ ਅਪੀਲ ਚੱਲ ਰਹੀ ਹੈ ਤੇ ਸਿਰਫ ਇਹਨਾਂ ਜਾਣਾ ਤੇ ਮੁੜ ਕੇ ਵਾਪਸ ਆਉਣਾ ਹੈ, ਤੇ ਉੱਥੇ ਇਹਨਾਂ ਦਾ ਕੋਈ ਇੰਟਰਵਿਊ ਵਗੈਰਾ ਨਹੀਂ ਹੋਣਾ। ਜ਼ਿਆਦਾ ਸਿੱਧਾ ਇਹੀ ਪੁੱਛ ਸਕਦੇ ਹਨ ਕਿ ਤੁਸੀਂ ਦਾ ਐਡਰੈਸ ਕਿਹੜਾ ਹੈ ਔਰ ਤੁਸੀਂ ਕੰਮ ਕਰ ਰਹੇ ਹੋ ਜਾਂ ਨਹੀਂ, ਤੇ ਇਹਨੇ ਆਪਣਾ ਐਡਰੈਸ ਦੱਸ ਦੇਣਾ, ਦੱਸ ਦੇਣਾ ਕਿ ਕੰਮ ਨਹੀਂ ਕਰ ਰਹੇ ਤੇ 7 ਸਾਲ ਦੇ ਹੈਗੇ ਆ। ਤੇ ਹਾਂ, ਇਸੇ ਵਜ੍ਹਾ ਤੋਂ ਕੋਈ ਪ੍ਰੋਬਲਮ ਨਹੀਂ ਹੋਣਾ, ਸਾਈਨ ਤੇ ਸਿਰਫ ਜਾਣੇ ਆਣੇ ਲਈ ਗੱਲ ਹੋਏਗੀ। ਬਿਲਕੁਲ, ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਸੀ ਕਿ ਬਾਇਲਾ ਹੋਮ ਆਫਿਸ ਵਾਲੇ ਇਹਨਾਂ ਕੀ ਡਿਟੇਨ ਨਹੀਂ ਕਰ ਸਕਦੇ ਹਨ,
ਮਗਰ ਅਗਰ ਇਹਨਾਂ ਦੀ ਅਪੀਲ ਚੱਲ ਰਹੀ ਹੈ ਤਾਂ ਫਿਰ ਹੋਮ ਆਫਿਸ ਵਾਲੇ ਡਿਪੋਰਟ ਨਹੀਂ ਕਰ ਸਕਦੇ ਹਨ, ਚੜਾ ਨਹੀਂ ਸਕਦੇ ਹਨ, ਕਿਉਂਕਿ ਹੋਮ ਆਫਿਸ ਦੀ ਆਪਣੀ ਪਾਲਿਸੀ ਹੈ ਕਿ ਅਗਰ ਕਿਸੇ ਦੀ ਐਪਲੀਕੇਸ਼ਨ ਕੋਈ ਪੈਂਡਿੰਗ ਹੋ ਜਾਂ ਕੋਈ ਅਪੀਲ ਵਗੈਰਾ ਚੱਲ ਰਹੀ ਹੋ ਤਾਂ ਉਹਨਾਂ ਕੀ ਡਿਪੋਰਟ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਅਪੀਲ ਦੇ ਉੱਪਰ ਜਾਂ ਕੇਸ ਦੇ ਉੱਪਰ ਫੈਸਲਾ ਨਹੀਂ ਆਉਂਦਾ। ਨਾਜ਼ਰੀਨ ਬਣਦੇ ਨੈਕਸਟ ਕਾਲਰ ਦਰ ਜੀ, ਫਰਮਾਓ। ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਹਰਦੀਪ ਬੋਲ ਰਿਹਾ ਵਾਂ। ਮੈਂ 3 ਮਹੀਨੇ ਅੰਦਰ ਲਾ ਕੇ ਆਇਆ ਸੀ ਸਰ, ਮੈਂ ਫੜਿਆ ਗਿਆ ਸੀ ਆਨਲੀ ਕਲਾਮ ਇਸ ਟਾਈਮ। ਅੱਛਾ, ਤੇ ਮੇਰਾ ਹੋਮ ਵਾਲਿਸ ਦਾ ਕੇਸ ਜਿਹੜਾ ਉਹ ਲੱਗਾ ਹੋਇਆ ਜੀ। ਠੀਕ, ਤੇ ਫਰਮਾਓ। ਤੇ ਤੁਸੀਂ ਆਪਣੀ ਟੀਵੀ ਦੀ ਵੋਲਿਊਮ ਧੀਮੀ ਕਰੋ ਜੀ, ਉਹ ਘੱਟ ਕਰ ਦਿਓ ਜੀ। ਠੀਕ ਹੈ ਜੀ, ਤੇ ਮੇਰਾ ਕੇਸ ਜਿਹੜਾ ਹੋਮ ਵਾਲਿਸ ਦਾ ਕੇਸ ਮੇਰਾ ਲੱਗਾ ਹੋਇਆ ਜੀ, ਤੇ ਮੈਨੂੰ ਕੋਈ ਕੰਮ ਨਹੀਂ ਹੈਗੀ, ਮੈਂ ਕੰਮ ਦੀ ਪਰਮਿਸ਼ਨ ਉਹਨੂੰ ਮਿਲ ਸਕਦੀ ਹੈ ਜੀ? ਠੀਕ ਹੈ, ਤੇ ਇਸ ਤੋਂ ਇਲਾਵਾ ਹੋਰ ਵੀ ਕੋਈ ਤੁਸੀਂ ਦਾ ਸਵਾਲ ਹੈ? ਨਹੀਂ ਜੀ। ਠੀਕ ਹੈ, ਬਿਲਕੁਲ ਦੱਸ ਦੇਣ। ਅਗਰ ਤੇ ਤੁਸੀਂ ਹਿਊਮਨ ਰਾਈਟ ਤੇ ਅਰਜ਼ੀ ਪੈਂਡਿੰਗ ਹੈ, ਐਪਲੀਕੇਸ਼ਨ ਚੱਲ ਰਹੀ ਹੈ, ਤੇ ਐਪਲੀਕੇਸ਼ਨ ਕੀ 1 ਸਾਲ ਹੋ ਗਿਆ ਹੋ, ਤੇ ਫਿਰ ਤੁਸੀਂ ਕੰਮ ਦੀ ਪਰਮਿਸ਼ਨ ਵਾਸਤੇ ਰਿਕੁਐਸਟ ਕਰ ਸਕਦੇ ਹੋ। ਅਗਰ 1 ਸਾਲ ਤੋਂ ਕਮ ਅਰਸਾ ਹੈ ਤੇ ਫਿਰ ਬਿਹਤਰ ਹੈ ਕਿ ਤੁਸੀਂ ਫਿਲਹਾਲ ਆਪਣਾ ਗੁਜ਼ਾਰਾ ਚਲਾਓ, 1 ਸਾਲ ਤੇ ਬਾਅਦ ਰਿਕੁਐਸਟ ਕਰੋ ਤੇ ਫਿਰ ਕੋਈ ਚਾਂਸ ਬਣ ਸਕਦੇ ਹਨ। ਵਰਦੇ ਅਗਲੇ ਕਾਲਰ ਦਰ ਜੀ, ਫਰਮਾਓ ਜੀ। ਹੈਲੋ ਜੀ, ਫਰਮਾਓ। ਭਾਜੀ ਮਲਕ ਸਾਹਿਬ ਨਾਲ ਗੱਲ ਕਰ ਰਹੇ ਹੋ? ਬਿਲਕੁਲ ਗੱਲ ਕਰ ਰਹੇ ਹੋ। ਹਾਂ ਜੀ, ਹਾਂ ਜੀ, ਫਰਮਾਓ। ਸਰ ਮੈਂ ਬਲਕਾਰ ਸਿੰਘ ਬੋਲਦਾ ਹਾਂ ਬਲਵਿੰਦਰ ਤੋਂ ਜੀ। ਆਪਣੀ ਟੀਵੀ ਦੀ ਵੋਲਿਊਮ ਤੁਸੀਂ ਕੱਟ ਕਰ ਦਿਓ ਜੀ। ਸਰ ਮੇਰੇ ਕੋਲ ਗ੍ਰੇ ਨੈਸ਼ਨੈਲਿਟੀ ਆ। ਅੱਛਾ, ਮੈਂ ਆਪਣੇ ਫੈਮਿਲੀ ਦਾ ਜਿੱਦਾਂ ਬੱਚਿਆਂ ਦਾ ਡੈਫੀਨੇਟ ਤੇ ਵਾਸਤੇ ਅਪਲਾਈ ਕੀਤਾ ਆ। ਠੀਕ, ਤੇ ਉਹਨਾਂ ਨੂੰ ਨੀਅਰ ਦੇ 3 ਮੰਥ ਹੋ ਗਏ ਆਪਣੀ ਐਪਲੀਕੇਸ਼ਨ ਕੀਤੀ ਨੂੰ। ਠੀਕ, ਤੇ ਸਰ ਉਹ ਕਿੰਨਾ ਟਾਈਮ ਲੱਗ ਸਕਦਾ ਬਸ? ਠੀਕ ਠੀਕ ਹੈ, ਬਿਲਕੁਲ। ਅਗਰ ਤੁਸੀਂ ਆਪਣੇ 20 ਬੱਚੇ ਦੀ ਪਰਮਨੈਂਟ ਸਟੇ ਵਾਸਤੇ ਐਪਲੀਕੇਸ਼ਨ ਜਮ੍ਹਾਂ ਕਰਾਈ ਹੈ ਤੇ ਉਸ ਵਿੱਚ ਨਾਰਮਲ ਜਿਹੜਾ ਹੈ 6 ਮਹੀਨੇ ਲੱਗ ਜਾਂਦੇ ਨੇ, 6 ਮਹੀਨੇ 6 ਮੰਥ ਦੇ ਹਾਲੇ 3 ਮਹੀਨੇ ਹੋਣ ਤੇ 3 ਮਹੀਨੇ ਹੋਰ ਵੇਟ ਕਰਨ ਵਾਲੀ ਗੱਲ ਹੈ। ਬਿਲਕੁਲ, ਤੁਸੀਂ 3 ਮਹੀਨੇ ਹੋਰ ਵੇਟ ਕਰਨਾ ਹੈ, ਕਿਉਂਕਿ ਜਿਹੜਾ ਹੋਮ ਆਫਿਸ ਹੈ ਉਹ ਯੂਰੋਪੀਅਨ ਕੇਸਿਸ ਤੇ 6 ਮਹੀਨੇ ਤੱਕ ਟਾਈਮ ਅੱਜ ਕੱਲ੍ਹ ਲੈ ਰਹੇ ਨੇ, 6 ਮਹੀਨੇ। ਠੀਕ ਹੈ, ਬਿਲਕੁਲ ਅਸੀਂ ਤੁਸੀਂ ਕੀ ਦੱਸਦੇ ਹਨ। ਬਿਲਕੁਲ, ਅਗਰ ਤੁਸੀਂ ਕੀ ਜਲਦੀ ਹੈ ਤੇ ਫਿਰ ਤੁਸੀਂ ਹੋਮ ਆਫਿਸ ਕੀ ਰਿਮਾਈਂਡਰ ਵਗੈਰਾ ਭੇਜ ਸਕਦੇ ਹੋ, ਮਗਰ ਮੇਰੀ ਆਪਣੀ ਓਪੀਨੀਅਨ ਇਹ ਹੈ ਕਿ ਤੁਸੀਂ ਥੋੜ੍ਹਾ ਜਿਹਾ ਵੇਟ ਕਰੋ ਤੇ 6 ਮਹੀਨੇ ਦੇ ਬਾਅਦ ਅਗਰ ਰਿਮਾਈਂਡਰ ਭੇਜਿਆ ਜਾਏ ਤਾਂ ਉਹ ਜ਼ਿਆਦਾ ਬਿਹਤਰ ਹੈ। ਤੇ ਅਗਰ ਜਨਵਰੀ ਤੱਕ ਕੋਈ ਜਵਾਬ ਨਹੀਂ ਆਉਂਦਾ, ਹੋਮ ਆਫਿਸ ਦਾ ਸਟਿਲ ਕੇਸ ਰਿਵਿਊ ਕਰ ਰਹੇ ਹਨ, ਤਾਂ ਬਿਹਤਰ ਹੈ ਕਿ ਜਿਹੜੀ ਮੈਰਿਜ ਹੈ ਉਹ ਤੁਸੀਂ ਥੋੜ੍ਹੇ ਅੱਗੇ ਲੈ ਜਾਓ, ਅਤੇ ਜਨਵਰੀ ਫੈਬਰੀ ਤੱਕ ਜਦੋਂ ਪੱਕੀ ਸਟੇ ਆ ਗਏ ਤਾਂ ਫਿਰ ਤੁਸੀਂ ਇੰਡੀਆ ਜਾ ਕੇ ਵਿਆਹ ਕਰਨਾ ਚਾਹੋ ਕਰ ਸਕਦੇ ਹੋ, ਇੱਥੇ ਮੈਰਿਜ ਕਰਨਾ ਚਾਹੋ ਕਰ ਸਕਦੇ ਹੋ। ਨਾਜ਼ਰੀਨ ਬਣਦੇ ਅਗਲੇ ਕਾਲਰ ਵਾਰ ਜੀ, ਫਰਮਾਓ ਜੀ। ਹੈਲੋ ਮਲਿਕ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਮੇਰਾ ਸਵਾਲ ਸੀਗਾ ਇੱਦਾਂ, ਜਿੱਦਾਂ ਮੈਂ 2009 ਚ ਆਇਆ ਸੀਗਾ ਵੀਜ਼ੇ ਤੇ, ਠੀਕ, ਤੇ ਮੈਂ ਇਲੀਗਲ ਹੋ ਗਿਆ, ਤੇ ਮੈਂ ਕੋਈ ਕਿਸੇ ਹਿਸਾਬ ਨਾਲ ਕੋਈ ਕੇਸ ਕੂਸ ਲਾ ਸਕਦਾ, ਕੋਈ ਹੈ ਕੋਈ ਚਾਂਸ ਤੇ ਨਹੀਂ? ਠੀਕ, ਠੀਕ ਹੈ, ਬਿਲਕੁਲ। ਜਹਾਂ ਤੱਕ ਤੁਸੀਂ ਦੇ ਕੇਸ ਦਾ ਤਾਲੁਕ ਹੈ ਤੇ ਅਗਰ ਤੁਸੀਂ ਐਪਲੀਕੇਸ਼ਨ ਕਰਨਾ ਚਾਹੋ ਤੇ ਐਪਲੀਕੇਸ਼ਨ ਤੁਸੀਂ ਜਮ੍ਹਾਂ ਕਰਾ ਸਕਦੇ ਹੋ, ਮੇਰੀ ਆਪਣੀ ਓਪੀਨੀਅਨ ਨਾਲ ਹਿਊਮਨ ਰਾਈਟਸ ਦੇ ਬੇਸਿਸ ਤੇ, ਮਗਰ ਬਿਹਤਰ ਹੈ ਕਿ ਤੁਸੀਂ ਕਿਸੇ ਚੰਗੇ ਜਿਹੇ ਵਕੀਲ ਕੀ ਜਾ ਕੇ ਮਿਲੋ, ਉਹਨਾਂ ਕੀ ਆਪਣੇ ਸਾਰੇ ਸਰਕਮਸਟਾਂਸਿਸ ਦੱਸੋ ਕਿ ਤੁਸੀਂ ਵੀਜ਼ੇ ਤੇ ਆ ਕੇ ਮੁੜ ਕੇ ਕਿਉਂ ਨਹੀਂ ਗਏ ਹੋ, ਇੱਥੇ ਤੁਸੀਂ ਦਾ ਕਿਸੇ ਨਾਲ ਰਿਲੇਸ਼ਨਸ਼ਿਪ ਵਗੈਰਾ ਹੈ ਨਹੀਂ ਹੈ, ਕੋਈ ਫੈਮਿਲੀ ਵਗੈਰਾ ਹੈ ਨਹੀਂ ਹੈ, ਤੁਸੀਂ ਕਿੱਥੇ ਰਹਿ ਰਹੇ ਹੋ, ਕੋਈ ਟੈਕਸ ਵਗੈਰਾ ਪੇ ਕਰ ਰਹੇ ਹੋ ਨਹੀਂ ਪੇ ਕਰ ਰਹੇ ਹੋ, ਉਹ ਫਿਰ ਤੁਸੀਂ ਕੀ ਦੱਸ ਦੇਣਗੇ ਕਿ ਕਿਹੜੇ ਕਿਹੜੇ ਪੇਪਰ ਨਾਲ ਤੁਸੀਂ ਕੋਸ਼ਿਸ਼ ਕਰ ਸਕਦੇ ਹੋ। ਨਾਜ਼ਰੀਨ ਬਣਦੇ ਆ ਨੈਕਸਟ ਕਾਲਰ ਵਰ ਜੀ, ਫਰਮਾਓ ਜੀ। ਹੈਲੋ ਜੀ, ਫਰਮਾਓ। ਹਾਂਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਗੱਲ ਕਰ ਰਹੇ ਹੋ? ਠੀਕ, ਤੁਸੀਂ ਦੀ ਆਵਾਜ਼ ਕਲੀਅਰ ਨਹੀਂ ਆ ਰਹੀ ਜੀ। ਨਾਜ਼ਰੀਨ ਲੱਗਦਾ ਹੈ ਕਾਲ ਡ੍ਰਾਪ ਹੋ ਗਈ ਹੈ, ਵਰਦੇ ਹਨ ਨੈਕਸਟ ਕਾਲਰ ਵਰ ਜੀ, ਫਰਮਾਓ। ਹਾਂਜੀ, ਤੁਸੀਂ ਆਪਣੀ ਟੀਵੀ ਦੀ ਵੋਲਿਊਮ ਧੀਮੀ ਕਰਕੇ ਗੱਲ ਕਰੋ। ਹਾਂਜੀ, ਫਰਮਾਓ। ਹਾਂਜੀ, ਮੈਂ ਅਮਨਦੀਪ ਬੋਲ ਰਹੀ ਹਾਂ, ਮੇਰੀ ਫਾਈਲ ਲੱਗੀ ਹੋਈ ਹੈ ਹਿਊਮਨ ਰਾਈਟਸ ਕੇ ਅੰਦਰ। ਠੀਕ,
और आर्टिकल नंबर 8 और मिडिल ठीक में रिफ्यूजल मिल गई थी, और उसके बाद मुझे राइट ऑफ अपील मिला था जो मेरी अपील थी 27 जुलाई, ठीक और अभी 3 मंथ हो गए हैं, अभी रिजल्ट नहीं आया। ठीक और मुझे अपने सॉलिसिटर से कुछ पूछना चाहिए, या मुझे वरी करनी चाहिए, या कितना टाइम लग सकता है? और आप कोर्ट में गए थे 27 जुलाई को? हाँ जी गए थे। ठीक है, बिल्कुल आपको कोई फिक्र करने वाली बात नहीं है, ना ही कोई परेशानी वाली बात है। बाज़ औक़ात होता यह है कि हेयरिंग होने के 4-5 वीक बाद वो डिसीजन देते हैं, बाज़ औक़ात कोर्ट वाले ज्यादा बिजी हो जाते हैं, उसमें थोड़ा ज्यादा टाइम लग जाता है। तो बेहतर है कि आप एक आध महीने और वेट कीजिएगा, अगर कोई आपको रिस्पॉन्स नहीं मिलता फिर आप कोर्ट को फोन कर सकते हैं या अपने वकील से कॉन्टेक्ट कर सकते हैं, और वो आपको फाइंड आउट करके बताएंगे कि कब तक आपका डिसीजन एक्सपेक्टेड है। तो जो डिसीजन आएगा उसमें या तो कोर्ट वाले आपकी अपील अप्रूव कर देंगे या डिसमिस कर देंगे, अगर डिसमिस हो जाती है तो फिर आपके पास आगे अपील की ऑप्शन मौजूद रहती है। बढ़ते हैं नेक्स्ट कॉल ओवर। जी फरमाओ। हाँ जी सर, मेरे ने दो सवाल है, एक तो ही सवाल है अभी इटालियन मेरे फ्रेंड को ना इटालियन पासपोर्ट है, ते उन्हें इथे आके काम दी परमिशन है, जिदा काम दा इतने को कार्ड मिलदा ओ लेना है, ते ओदे लिए केड़े केड़े डॉक्यूमेंट मतलब चाहिए होगे, क्योंकि ओ तो ऑलरेडी इटालियन पासपोर्ट हैगा आ, ते उन्हें इथे काम दी परमिशन लेनी है, ओदा कोई है मतलब की उन्हें चाहिदा कोई 6 महीने रहना पैना ओदे की ठीक पैसे चाहिए। ते दूसरा मेरा सवाल यह है भी ओ जिदा हुण बच्चा 18 महीने का होम लीव नहीं देता बच्चा, नाल फैमिली रिटर्न प्रोग्राम जो चल रहा है, वो भी डिपोर्ट कर चाहिए, क्योंकि मेरी जो पेंडिंग है स्वतंत्र सबमिशन है, तो उन्होंने कुछ नहीं दस्या था, मेरे घर साइन बैंक कर रहे, कितने मुझे आ रहे हैं रिपोर्ट कर देने, ठीक ठीक है बिल्कुल। तुझे दी कॉल का शुक्रिया। बेचता जिस समय ब्रेक तो पहले कॉलर से जवाब से दस्या सी कि अगर तुझे दी कोई अर्जी पेंडिंग हो तो फिर होम ऑफिस वाले डिपोर्ट नहीं कर सकते हैं, ते क्योंकि तुझे दी भी फर्दर सबमिशन चल रही हैं, ते तुझे आराम नाल वेट करो, जहां तक इटालिय
2 महीने की पे स्लिप होनी चाहिए है, उस नाल फिर होम ऑफिस से एप्लीकेशन कर दें ते फिर 3 एक महीने तक होम ऑफिस उन्होंने की एक कार्ड इशू कर देने ते उसके बाद वो इतने काम खुला कर सकते हैं ते वो भी उन्होंने अपनी मर्जी अगर वो रजिस्ट्रेशन कार्ड लेना चाहन ले सकते हैं, कोई कानूनी रिक्वायरमेंट नहीं होती। बट दे नेक्स्ट कॉलर जी फरमाओ नाजरीन वक्त वह चलता है छोटी सी ब्रेक का, तुसी टीवी तकते रहो, असी चंदी लम्हे फिर हाजिर होके कॉल्स का सिलसिला शुरू करेंगे। वेलकम बैक टू द शो नाजरीन, असी कॉल्स का सिलसिला शुरू कर दें। बढ़ते कॉलर दर जी फरमाओ। सत श्री अकाल, अच्छा ਤੇ ਉਸ ਵੇਲੇ ਮੇਰੇ ਦੋ ਬੱਚੇ ਵੀ ਨਾਲ ਆਏ ਸੀ। ਠੀਕ। ਉਸ ਤੋਂ ਬਾਅਦ 2009 ਚ ਮੇਰੇ ਇੱਕ ਬੱਚਾ ਹੋਰ ਹੋਇਆ। ਠੀਕ। ਤੇ ਮੇਰੇ ਕੋ 1 ਸਾਲ ਦੀ ਕੰਮ ਕਰਨ ਦੀ ਪਰਮਿਸ਼ਨ ਸੀ। ਠੀਕ। ਤੇ ਉਸ ਤੋਂ ਬਾਅਦ ਮੈਂ ਜਿੱਦਾਂ ਆਪਣਾ ਟੇਕ ਵੀ ਚਲਾਇਆ। ਠੀਕ। ਤੇ ਪਰ ਮੈਂ ਆਪਣੀ ਫਾਈਲ ਲਾਈ ਹੋਈ ਆ ਤੇ ਪਰ ਜਿੱਦਾਂ ਤੇ ਮੇਰੇ ਕੋ ਉਦਾਂ ਉਹਨੇ ਕੁਛ ਨੀ ਮੈਨੂੰ ਜਵਾਬ ਨਹੀਂ ਦਿੱਤਾ ਕੋਈ। ਠੀਕ। ਤੇ ਤੁਹਾਨੂੰ ਲੱਗਦਾ ਜਿਹੜਾ ਮੈਂ ਬਿਜ਼ਨਸ ਚਲਾ ਰਿਹਾ ਹਾਂ ਤੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਸਕਦੀ ਕੋਈ। ਠੀਕ। ਔਰ ਤੁਸੀਂ 2006 ਤੇ ਆਏ ਸੀ, ਉਹ ਕਦੋਂ ਆਏ ਸੀ? ਉਹ ਮੈਂ 2006 ਚ ਆਇਆ ਸੀ। ਔਰ ਬੱਚੇ ਨਾਲ ਆਏ ਸੀ ਤੁਸੀਂ ਦੇ? ਦੋ ਬੱਚੇ ਨਾਲ ਆਏ ਸੀ, ਇੱਕ ਬੱਚਾ ਇੱਥੇ ਅੰਤ ਹੋਇਆ। ਠੀਕ ਠੀਕ ਹੈ। ਔਰ ਫਾਈਲ ਲਾਈ ਕਿੰਨਾ ਅਰਸਾ ਹੋ ਗਿਆ? ਫਾਈਲ ਲਾਈ ਨੂੰ ਜਿੱਦਾਂ ਹੁਣ 7 ਸਾਲ ਹੋ ਗਏ ਸੀ ਨਾ। ਠੀਕ। ਉਸ ਤੋਂ ਬਾਅਦ ਲਾਈ ਸੀ ਤੇ ਕੀਤਾ 1-2 ਸਾਲ ਹੋ ਗਏ ਹਨ। ਹਾਂਜੀ 2 ਸਾਲ ਤੋਂ ਘੱਟ ਪਿਆ ਹਲੇ। ਹੋਮ ਆਫਿਸ ਵਾਲੇ ਰਿਫਿਊਜ਼ ਕਰ ਦਿੱਤੀ ਸੀ ਐਪਲੀਕੇਸ਼ਨ? ਨਹੀਂ, ਕੋਈ ਜਵਾਬ ਨਹੀਂ ਦਿੱਤਾ ਹੈਗਾ। ਅੱਛਾ, ਚਲੋ ਠੀਕ ਹੈ। ਬਿਲਕੁਲ ਜਾਂ ਤੱਕ ਤੁਸੀਂ ਦੇ ਕੇਸ ਦਾ ਤਾਲੁਕ ਹੈ ਤੇ ਬਿਹਤਰ ਆਪਸ਼ਨ ਹੈ ਕਿ ਤੁਸੀਂ ਫੌਰੀ ਤੌਰ ਤੇ ਆਪਣੇ ਵਕੀਲ ਨਾਲ ਕੰਟੈਕਟ ਕਰੋ, ਕਿਉਂਕਿ ਅਗਰ ਤੁਸੀਂ 7 ਸਾਲ ਦੀ ਬੇਸਿਸ ਤੇ ਫਾਈਲ ਜਮ੍ਹਾਂ ਕਰਾਉਂਦੇ ਹੋ ਤੇ ਹੋਮ ਆਫਿਸ ਵਾਲੇ ਨਾਰਮਲ ਤੌਰ ਤੇ ਤੁਸੀਂ ਕੀ 6 ਮਹੀਨੇ ਜਾਂ 8 ਮਹੀਨੇ ਦੇ ਅੰਦਰ ਅੰਦਰ ਜਵਾਬ ਦੇ ਦਿੰਦੇ ਹਨ ਤੇ ਕਿਉਂਕਿ 2 ਸਾਲ ਹੋ ਗਏ, ਕੋਈ ਅਤਾ ਪਤਾ ਨਹੀਂ ਹੈ ਤੇ ਇੱਦਾਂ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ ਸੀ, ਕਿਉਂਕਿ ਮੇਰੇ ਆਪਣੇ ਹਿਸਾਬ ਨਾਲ ਹੋਮ ਆਫਿਸ ਕੀ 6-8 ਮਹੀਨੇ ਦੇ ਅੰਦਰ ਹਾਂ ਨਾ ਕਰ ਦੇਣੀ ਸੀ ਤੇ ਬਹਰਹਾਲ ਤੁਸੀਂ ਦੇਖੋ ਫਿਰ ਉਹ ਪਤਾ ਚੈੱਕ ਕਰਕੇ ਦੱਸ ਦੇਣਗੇ ਕਿ ਤੁਸੀਂ ਦਾ ਕੇਸ ਕਿਸ ਜਗ੍ਹਾ ਤੇ ਸਟੈਂਡ ਕਰਦਾ ਹੈ। ਨਾਜ਼ਰੀਨ ਬਰਦੇ ਅਗਲੇ ਕਾਲਰ ਜੀ ਫਰਮਾਓ। ਸਤਿ ਸ੍ਰੀ ਅਕਾਲ ਭਾਈ, ਜਿੱਦਾਂ ਮੈਂ ਬੈਟਰਪੋਰਟ ਤੋਂ ਬੋਲਦਾ ਸੰਦੀਪ ਸਿੰਘ ਜੀ, ਮੈਂ ਆਪਣੇ ਬਾਰੇ ਪੁੱਛਣਾ ਸੀ
ਮੈਨੂੰ ਭਾਜੀ 14 ਸਾਲ ਹੋ ਗਏ ਇੱਥੇ ਆਇਆ ਨੂੰ, ਤੇ ਮੈਂ ਟੈਕਸ ਵੀ ਪੇ ਕਰਦਾ, ਤੇ ਕੋਈ ਹੈ ਕੋਈ ਮੈਂ ਕੇਸ ਕੋਲ ਲਾ ਸਕਦਾ ਜੀ? ਠੀਕ, ਤੇ ਤੁਸੀਂ ਦੀ ਫੈਮਿਲੀ ਵਗੈਰਾ ਵੀ ਹੈ ਇੱਥੇ? ਕੋਸ਼ਿਸ਼ ਕਰ ਸਕਦੇ ਹੋ, ਤੇ ਬਿਹਤਰ ਆਪਸ਼ਨ ਇਹ ਹੈ ਕਿ ਕਿਸੇ ਚੰਗੇ ਜਿਹੇ ਵਕੀਲ ਕੋਲ ਜਾਓ, ਉਹਨਾਂ ਕੇ ਆਪਣੇ ਸਾਰੇ ਪੇਪਰ ਦਿਖਾਓ। ਬਿਲਕੁਲ ਹਾਂਜੀ, ਤੁਸੀਂ ਰਾਬਤਾ ਕਰ ਸਕਦੇ ਹੋ, ਤੇ ਨੰਬਰ ਤੁਸੀਂ ਅਜਾ ਕਰੋ, ਜਦੋਂ ਪ੍ਰੋਗਰਾਮ ਖਤਮ ਹੋ ਜਾਏ ਤੇ ਇਸੇ ਨੰਬਰ ਤੇ ਫੋਨ ਕਰਕੇ ਦਫ਼ਤਰ ਦਾ ਨੰਬਰ ਲੈ ਸਕਦੇ ਹੋ। ਅਗਰ ਪ੍ਰੋਗਰਾਮ ਜਦੋਂ ਫਿਨਿਸ਼ ਹੋ ਜਾਏ ਉਸ ਤੋਂ ਬਾਅਦ ਕੋਸ਼ਿਸ਼ ਕਰੋ, ਤੇ ਬੇਸ਼ਕ ਅਸਾਂ ਨਾਲ ਕੋਂਟੈਕਟ ਕਰਨਾ ਤੁਸੀਂ ਕਰ ਸਕਦੇ ਹੋ, ਅਸੀਂ ਫਿਰ ਤੁਸੀਂ ਦੱਸ ਦੇਣਗੇ ਕਿਹੜੇ ਕਿਹੜੇ ਪੇਪਰ ਚਾਹੀਦੇ ਹੋਣਗੇ, ਜਿਸ ਤਰ੍ਹਾਂ ਤੁਸੀਂ ਹਿਊਮਨ ਰਾਈਟਸ ਦੇ ਬੇਸ ਤੇ ਕੋਸ਼ਿਸ਼ ਕਰ ਸਕਦੇ ਹੋ। ਨਾਜ਼ਰ ਵਰਦੇ ਨੈਕਸਟ ਕਾਲਰ, ਜੀ ਫਰਮਾਓ। ਜੀ ਜੀ ਫਰਮਾਓ। ਫਰਮਾਓ ਠੀਕ। ਬਿਲਕੁਲ, ਤੁਸੀਂ ਕੀ ਦੱਸਦੇ ਹਨ, ਜਹਾਂ ਤੱਕ ਉਹਨਾਂ ਦੇ ਕੇਸ ਦਾ ਤਾਲੁਕ ਹੈ, ਤੇ ਬਿਲਕੁਲ ਜਿਹੜੇ ਦੋ ਰਿਫਿਊਜ਼ਲ ਆਏ ਹਨ ਉਹ ਕਿਸੇ ਵਕੀਲ ਕੀ ਦਿਖਾਓ, ਤੇ ਹੁਣ ਹਾਲ ਇਹ ਹੈ ਕਿ ਤੁਸੀਂ ਇਸ ਦੇ ਖਿਲਾਫ ਇੱਥੇ ਕੋਰਟ ਤੇ ਅਪੀਲ ਕਰ ਸਕਦੇ ਹੋ, ਤੇ ਅਪੀਲ ਵੀ ਹੁਣ ਉਹਨਾਂ ਥੋੜੀ ਚੇਂਜਿਸ ਕੀਤੀ ਹਨ, ਤੇ ਨਾਰਮਲ ਅਪੀਲ ਜਿਹੜੀ ਹੋਏਗੀ ਉਹ ਹਾਈ ਕੋਰਟ ਤੇ ਹੋ ਸਕਦੀ ਹੈ, ਤੇ ਉਹ ਤੁਸੀਂ ਕੀ ਰਿਫਿਊਜ਼ਲ ਦੇਣ ਦੇ ਬਾਅਦ ਦੱਸ ਦੇਣਗੇ ਕਿ ਕਿੰਨੇ ਪਰਸੈਂਟ ਚਾਂਸਿਸ ਹਨ ਕਿ ਇਹਨਾਂ ਦੀ ਅਪੀਲ ਅਪਰੂਵ ਹੋ। ਨਾਜ਼ਰ ਵਰਦੇ ਅਗਲੇ ਕਾਲਰ, ਜੀ ਫਰਮਾਓ। ਹੈਲੋ ਜੀ। ਜੀ ਮਲਿਕ ਸਾਹਿਬ, ਮੇਰੇ ਸਿਰਫ ਦੋ ਛੋਟੇ ਛੋਟੇ ਸਵਾਲ ਹੈ। ਮੇਰਾ ਭਾਈ ਇੰਡੀਆ ਮੇ ਹੈ ਨਾ, 26 ਇਅਰਸ ਓਲਡ। ਅੱਛਾ, ਔਰ ਵੋ ਯਹਾਂ ਪੇ ਆਨਾ ਚਾਹਤਾ ਹੈ ਤੋ ਸਟੂਡੈਂਟ ਵੀਜ਼ੇ ਪੇ ਨਹੀਂ ਆਨਾ ਚਾਹਤਾ, ਤੋ ਔਰ ਕੋਈ ਬੈਂਚ ਹੈ ਜੋ ਜੈਸੇ ਵੋ ਯਹਾਂ ਪੇ ਆ ਸਕਤਾ ਹੈ? ਠੀਕ। ਔਰ ਮੈਂ ਔਰ ਮੇਰੇ ਮੰਮੀ ਡੈਡੀ ਹਮ ਸਭੀ ਯਹਾਂ ਪੇ ਬ੍ਰਿਟਿਸ਼ ਹੈ। ਠੀਕ। ਔਰ ਦੂਸਰਾ ਸਵਾਲ ਯੇ ਹੈ ਕਿ ਮੈਂ ਔਰ ਮੇਰੇ ਹਸਬੈਂਡ, ਮੇਰਾ ਹਸਬੈਂਡ ਜੈਸੇ ਸਪਾਊਸ ਵੀਜ਼ੇ ਪੇ ਜਾਣਾ ਚਾਹਤਾ ਹੈ, ਤੋ ਹਮ ਚਾਈਲਡ ਬੈਨੀਫਿਟ ਲੇਤੇ ਹੈ, ਤੋ ਉਸਕਾ ਕੋਈ ਫਰਕ ਪੜੇਗਾ ਕਿ ਨਹੀਂ? ٹھیک ہے، بالکل جہاں تک آپ کے سوالات کا تعلق ہے، تو آپ کے بھائی کے پاس اگر اسٹوڈنٹ پہ وہ ادھر نہیں آنا چاہتے تو وزٹ کے لیے آنا چاہتے ہیں تو وزٹ کے اوپر آ سکتے ہیں، اس کے علاوہ ان کے پاس کوئی زیادہ آپشنز موجود نہیں ہیں۔ تو جہاں تک آپ کے چائلڈ بینیفٹ تعلق ہے تو بالکل آپ چائلڈ بینیفٹ لے سکتے ہیں، اس کا آپ کے ہسبینڈ کی سپاؤس اپلیکیشن کے اوپر کسی قسم کا کوئی افیکٹ نہیں پڑے گا، مگر جس طرح آپ کو معلوم ہوگا کہ جب سپاؤس ویزے کے لیے اپلائی کرتے ہیں تو جو انکم تھریش ہولڈ ہے وہ 18,600 ہے، اس کو آپ کو پورا کرنا ہے، تو جب اپلائی کرتے ہیں تو بالکل فارم پہ آپ نے ڈکلیئر کرنا ہے کہ آپ چائلڈ بینیفٹ لیتے ہیں، مگر ہسبینڈ کی اپلیکیشن اس بیس پہ ریفیوز نہیں ہو سکتی۔ بڑھتے ہیں نیکسٹ کالر، جی فرماؤ۔ ہیلو جی فرماؤ۔ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਮੇਰੀ ਬੇਟੀ ਇੰਡੀਆ ਤੋਂ ਆਈ ਹੈ ਵਿਜ਼ਟ ਤੇ। ਅੱਛਾ, ਤੇ ਅਸੀਂ ਆਪਣੇ ਕੋਲ ਰੱਖਣਾ ਚਾਹੁੰਦੇ ਹਾਂ। ਮੈਂ ਬਿਮਾਰ ਜਾਂਦੀ ਹਾਂ, ਪੇਸ਼ੈਂਟ ਮੇਰੇ ਤਿੰਨ ਹੋ ਚੁੱਕੇ ਨੇ, ਤੇ ਕੀ ਸਾਧਨ ਹੈਗਾ? ਠੀਕ ਹੈ, ਬਿਲਕੁਲ। ਜਹਾਂ ਤੱਕ ਤੁਸੀਂ ਗੁੜੀਆ ਦਾ ਤਾਲੁਕ ਹੈ, ਅਗਰ ਤੁਸੀਂ ਉਹਨਾਂ ਕੀ ਇੱਥੇ ਰੱਖਣਾ ਚਾਹੁੰਦੇ ਹੋ ਔਰ ਤੁਸੀਂ ਕੋਲ ਬ੍ਰਿਟਿਸ਼ ਪਾਸਪੋਰਟ ਹੈ, ਤੇ ਉਹ ਤੁਸੀਂ ਕੋਲ ਇੰਡੈਫੀਨਿਟ ਹੈ ਜਾਂ ਇੰਡੀਆ ਔਰ ਤੁਸੀਂ ਕੋਲ ਇੰਡੈਫੀਨਿਟ ਹੈ? ٹھیک ہے، اگر بیٹی اتھے اپلیکیشن کرنا چاہے تو ہیومن رائٹس کی بیسس کے اوپر کوشش کر سکتے ہیں، تے ڈپینڈ کرتا ہے کہ کتنا سٹرونگ پروف ہے کہ وہ تس دی لک آفٹر کرتے ہیں اور وہ واپس کیوں نہیں جانا چاہتے ہیں، تے بہتر کسی چنگے جے وکیل کی جا کے ملو، تسیں کی دس دیں گے کہڑے کہڑے پیپر نال وہ اپلیکیشن کر سکتے ہیں۔ تے نظم بڑھ دے نیکسٹ کالر، جی فرماؤ۔ جی ਭਾਜੀ, ਮੈਂ ਨਾ ਇੱਥੋਂ ਨਾ ਸਪੋਂਸਰ ਕਰਨਾ ਚਾਹੁੰਦਾ ਇੰਡੀਆ ਨੂੰ ਕਹਿੰਦੇ ਟੂਰਿਸਟ ਵੀਜ਼ੇ ਮੰਗਾਉਣ ਤੇ, ਤੇ ਮੈਨੂੰ ਇਹ ਦੱਸ ਦੋ ਉਹਨਾਂ ਨੂੰ ਉੱਥੇ ਕਿੰਨਾ ਬੈਲੈਂਸ ਸ਼ੋ ਕਰਨਾ ਪਊਗਾ ਤੇ ਕਿੰਨਾ ਪੁਰਾਣਾ ਸ਼ੋ ਕਰਨਾ ਪਊਗਾ। ਇੱਕ ਸਵਾਲ ਭਾਜੀ ਮੇਰਾ ਹੋਰ ਆ, ਜਿੱਦਾਂ ਮੇਰੀ ਬੱਚਾ ਇੱਥੇ ਨਾ 5 ਸਾਲ ਦਾ ਹੋ ਗਿਆ ਵਾ, ਤੇ ਮੈਂ ਇੱਥੇ ਜਿੱਦਾਂ ਆ ਰਹੀ ਰਹਿ ਰਿਹਾ, ਤਾਂ ਮੇਰਾ ਕੋਈ ਇੱਥੇ ਪੱਕੇ ਹੋਣ ਦਾ ਕੇਸ ਬਣ ਸਕਦਾ ਕਿ ਨਹੀਂ? ٹھیک ہے، اگر انڈیا تو کوئی وزٹ ویزے تے آنا چاہندے ہیں تے او اپنے اکاؤنٹ تے کوئی 4-5 لاکھ روپے جڑے ہیں او دکھا سکتے ہیں، تے اس تے علاوہ ڈپینڈ کرتا ہے کہ او جڑے 2 لاکھ اماؤنٹ ہو انہاں دے اکاؤنٹ تے او کتنی عرصے تو ہیں، پلس انہاں دی انکم سے سیونگز ہیں نہیں ہیں،
ਤੇ ਜਦੋਂ ਵੀ ਵੀਜ਼ੇ ਵੀਜ਼ੇ ਵਾਸਤੇ ਅਪਲਾਈ ਕਰਦੇ ਹਨ ਤੇ ਹੋਮ ਆਫਿਸ ਕੀ ਸੋਰਸ ਦੱਸਦਾ ਪੈਂਦਾ ਕਿ ਜਿਹੜੀ ਅਮਾਊਂਟ ਇਹਨਾਂ ਦੇ ਅਕਾਊਂਟ 'ਤੇ ਹੈ ਉਹ ਕਿਸ ਜ਼ਰੀਏ ਤੋਂ ਆਈ ਹੈ, ਨਾ ਇੱਧਰ ਕਮਾ ਰਹੇ ਹਨ ਜਾਂ ਸੇਵਿੰਗਸ ਹੈ ਜਾਂ ਕਿਸੇ ਨਾ ਕਿਸੇ ਸਪੋਰਟ ਕੀਤੀ ਹੈ। ਅਤੇ ਅਗਰ ਤੁਸੀਂ ਆਪਣੇ ਕੇਸ ਦੇ ਮੁਤਲਕਾ ਪੁੱਛਣਾ ਚਾਹੁੰਦੇ ਹੋ ਤੇ ਅੱਜ ਦੀ ਡੇਟ ਦੇ ਕਾਨੂੰਨ ਹੈ ਕਿ ਅਗਰ ਬੱਚੇ ਕੀ 7 ਸਾਲ ਹੋ ਜਾਣ ਤੇ 7 ਸਾਲ ਬਾਅਦ ਤੁਸੀਂ ਫਾਈਲ ਲਗਾ ਸਕਦੇ ਹੋ, ਤੇ ਕਿਉਂਕਿ ਤੁਸੀਂ ਦੇ ਬੱਚੇ ਕੀ 5 ਸਾਲ ਹੋਏ ਤੇ ਬਿਹਤਰ ਅਗਰ ਤੁਸੀਂ ਹੋਰ ਥੋੜ੍ਹਾ ਅਰਸਾ ਵੇਟ ਕਰੋ, ਤੇ ਅਗਰ ਕੋਈ ਪ੍ਰੋਬਲਮ ਹੈ ਜਾਂ ਫਿਰ ਤੁਸੀਂ ਸੇਫ ਰਹਿਣਾ ਚਾਹੁੰਦੇ ਹੋ ਤੇ ਹੁਣ ਵੀ ਤੁਸੀਂ ਕੋਸ਼ਿਸ਼ ਕਰ ਸਕਦੇ ਹੋ। ਨਾਜ਼ਰੀਨ ਬਰਦੇ ਨੈਕਸਟ ਕਾਲ ਅਵਰ ਜੀ ਫਰਮਾਓ ਹੈਲੋ ਜੀ ਹਾਂਜੀ ਮਲਿਕ ਸਰ ਅਸੀਂ ਮੈਂ ਪੁੱਛਣਾ ਸੀ ਮੈਂ ਇੱਥੇ ਅਨਡੈਫੀਨੇਟ ਹਾਂ ਮੈਂ ਆਪਣੀ ਦਾਦੀ ਦੀ ਭੇਜਣੀ ਸਪੋਂਸਰ ਉਹਨਾਂ ਦਾ ਵੀਜ਼ਾ ਲੱਗ ਸਕਦਾ ਠੀਕ ਪਰ ਮੈਂ ਕੰਮ ਨਹੀਂ ਕਰਦੀ ਠੀਕ ਹੈ ਬਿਲਕੁਲ ਅਗਰ ਤੁਸੀਂ ਉਹਨਾਂ ਦੀ ਰਾਹਦਾਰੀ ਭੇਜਣਾ ਚਾਹੋ ਭੇਜ ਸਕਦੇ ਹੋ ਤੇ ਡਿਪੈਂਡ ਕਰਦਾ ਹੈ ਇੰਡੀਆ ਉਹਨਾਂ ਦੇ ਅਕਾਊਂਟ ਤੇ ਕਿਤਨੀ ਸੇਵਿੰਗਸ ਹਨ ਤੇ ਅਗਰ ਇੱਥੇ ਵੀ ਤੁਸੀਂ ਕੰਮ ਨਹੀਂ ਕਰ ਰਹੇ ਹੋ ਕੋਈ ਅਕਾਊਂਟ ਤੇ ਤੁਸੀਂ ਦੇ ਸੇਵਿੰਗਸ ਹਨ ਤੇ ਉਹ ਸਟੇਟਮੈਂਟ ਤੁਸੀਂ ਨਾਲ ਭੇਜ ਸਕਦੇ ਹੋ ਤੇ ਫਿਰ ਉਹ ਕੋਸ਼ਿਸ਼ ਕਰਨ ਵਾਲੀ ਗੱਲ ਹੈ ਤੇ ਕਿਉਂਕਿ ਜਦੋਂ ਉਹ ਵਿਜ਼ਿਟ ਵੀਜ਼ੇ ਤੇ ਆਣਗੇ ਤੇ ਇੱਥੇ 3-4 ਹਫ਼ਤੇ ਰੁਕਣਾ ਹੈ ਤੇ ਤੁਸੀਂ ਡਿਕਲੇਰੇਸ਼ਨ ਤੇ ਫਿਲ ਕਰਕੇ ਭੇਜ ਸਕਦੇ ਹੋ ਕਿ ਤੁਸੀਂ ਉਹਨਾਂ ਕੀ ਇੱਥੇ ਅਕੋਮੋਡੇਟ ਤੇ ਮੇਨਟੇਨ ਕਰ ਸੋ ਤੇ ਓਵਰਆਲ ਉਹ ਸਾਰੇ ਸਰਕਮਸਟਾਂਸਿਸ ਕੰਸੀਡਰ ਕਰਨਗੇ ਕਿ ਪਰਪਸ ਆਫ ਵਿਜ਼ਿਟ ਕੀ ਹੈ, ਅੱਜ ਦੇ ਤੁਸੀਂ ਉਹਨਾਂ ਕੀ ਇੱਥੇ ਅਕੋਮੋਡੇਟ ਕਰ ਸਕਦੇ ਹੋ ਨਹੀਂ ਕਰ ਸਕਦੇ ਹੋ, ਇਹਨਾਂ ਇੰਡੀਆ ਮੁੜ ਕੇ ਵਾਪਸ ਜਾਣਾ ਨਹੀਂ ਜਾਣਾ ਤੇ ਬਿਲਕੁਲ ਕੰਮ ਕਰਨਾ ਲਾਜ਼ਮੀ ਨਹੀਂ ਹੈ ਤੇ ਰਾਹਦਾਰੀ ਭੇਜ ਕੇ ਤੁਸੀਂ ਕੋਸ਼ਿਸ਼ ਕਰੋ। ਨਾਜ਼ਰੀਨ ਬਰਦੇ ਅਗਲੇ ਕਾਲ ਅਵਰ ਜੀ ਫਰਮਾਓ ਵਾਲਕੁਮ ਸਲਾਮ ਨੈਸ਼ਨਲ ਨੇ ਠੀਕ ਠੀਕ ਹੈ ਬਿਲਕੁਲ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਹੈ। ਜਿਸ ਤਰ੍ਹਾਂ ਮੈਂ ਪਹਿਲੇ ਬ੍ਰੇਕ ਤੇ ਦੱਸਿਆ ਸੀ ਕਿ ਅੱਜ ਕੱਲ੍ਹ ਯੂਰੋਪੀਅਨ ਐਪਲੀਕੇਸ਼ਨ ਹਨ ਉੱਥੇ 6 ਮਹੀਨੇ ਤੱਕ ਟਾਈਮ ਲੱਗ ਜਾਂਦਾ ਹੈ ਤੇ ਕਿਉਂਕਿ ਤੁਸੀਂ ਜੁਲਾਈ ਤੇ ਐਪਲੀਕੇਸ਼ਨ ਭੇਜੀ ਹੈ ਤੇ ਦਸੰਬਰ ਤੱਕ ਵੇਟ ਕਰੋ, ਅਗਰ ਜਨਵਰੀ ਤੱਕ ਕੋਈ ਜਵਾਬ ਨਹੀਂ ਆਉਂਦਾ ਫਿਰ ਤੁਸੀਂ ਉਹਨਾਂ ਕੀ ਰਿਮਾਈਂਡਰ ਵਗੈਰਾ ਚਿੱਠੀ ਭੇਜ ਸਕਦੇ ਹੋ। ਇਸ ਤੋਂ ਪਹਿਲੇ ਅਗਰ ਹੋਮ ਆਫਿਸ ਕੀ ਕੋਈ ਫਰਦਰ ਇਨਫਾਰਮੇਸ਼ਨ ਜਾਂ ਫਰਦਰ ਕੋਈ ਡਾਕੂਮੈਂਟ ਚਾਹੀਦਾ ਹੋਗਾ ਉਹ ਤੁਸੀਂ ਕੀ ਆਪਣੇ ਆਪ ਕੰਟੈਕਟ ਕਰ ਲੈਣਗੇ। ਨਾਜ਼ਰੀਨ ਬਰਦੇ ਹਨ ਅਗਲੇ ਕਾਲ ਅਵਰ ਜੀ ਫਰਮਾਓ ਜੀ ਜੀ ਫਰਮਾਓ ਬਿਲਕੁਲ ਗੱਲ ਕਰ ਰਹੇ ਹੋ ਹੈਲੋ ਹਾਂਜੀ ਹੈਲੋ ਮਲਕ ਸਾਹਿਬ ਜੀ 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 ਮੈਂ ਨੈਸ਼ਨੈਲਿਟੀ ਬਾਰੇ ਪੁੱਛਣਾ ਸੀਗਾ ਮੈਂ 1st ਆਫ ਮਾਰਚ ਦੀ ਨੈਸ਼ਨੈਲਿਟੀ ਅਪਲਾਈ ਕੀਤੀ ਆ ਅੱਛਾ ਤੇ ਜੁਲਾਈ ਵਿੱਚ ਉਹਦੇ ਫਿੰਗਰਪ੍ਰਿੰਟ ਮੇਰੇ ਹੋ ਚੁੱਕੇ ਆ ਪਰ ਹਜੇ ਤੱਕ ਕੋਈ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਪਰ ਮੈਂ ਇੰਡੀਆ ਜਾਣਾ ਚਾਹੁੰਦਾ ਤੇ ਡਾਕੂਮੈਂਟ ਆਪਾਂ ਮੰਗਵਾ ਸਕਦੇ ਹਾਂ ਜਾਂ ਕਿੰਨਾ ਟਾਈਮ ਹੋਰ ਲੱਗੂਗਾ ਨੈਸ਼ਨੈਲਿਟੀ ਲਈ ਠੀਕ ਠੀਕ ਹੈ ਬਿਲਕੁਲ ਜਹਾਂ ਤੱਕ ਤੁਸੀਂ ਨੈਸ਼ਨੈਲਿਟੀ ਐਪਲੀਕੇਸ਼ਨ ਦਾ ਤਾਲੁਕ ਹੈ ਤੇ ਮੇਰੇ ਆਪਣੇ ਹਿਸਾਬ ਨਾਲ ਆਇੰਦਾ ਆਉਣ ਵਾਲੇ 3-4 ਮਹੀਨੇ ਦੇ ਅੰਦਰ ਤੁਸੀਂ ਦੇ ਕੇਸ ਦੇ ਉੱਪਰ ਫੈਸਲਾ ਹੋ ਜਾਣਾ ਹੈ ਤੇ ਟਰੈਵਲ ਕਰਨਾ ਚਾਹੋ ਤੇ ਬਿਲਕੁਲ ਟਰੈਵਲਿੰਗ ਤੇ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਹੈ। ਤੁਸੀਂ ਹੋਮ ਆਫਿਸ ਦੀ ਵੈਬਸਾਈਟ ਤੇ ਜਾ ਕੇ ਉਹਨਾਂ ਤੋਂ ਆਪਣੇ ਟਰੈਵਲ ਡਾਕੂਮੈਂਟ ਪਾਸਪੋਰਟ ਵਾਪਸ ਮੰਗਵਾ ਸਕਦੇ ਹੋ ਜਾਂ ਫਿਰ ਹੋਮ ਆਫਿਸ ਦੀ ਚਿੱਠੀ ਭੇਜ ਕੇ ਰਿਕੁਐਸਟ ਕਰ ਸਕਦੇ ਹੋ। ਜਦੋਂ ਤੁਸੀਂ ਕੀ ਪਾਸਪੋਰਟ ਵਗੈਰਾ ਮਿਲ ਜਾਏ ਤੁਸੀਂ ਆਰਾਮ ਨਾਲ ਟਿਕਟ ਕਰਾ ਕੇ ਜਾਓ ਤੇ ਜਦੋਂ ਵਾਪਸ ਆਓ ਅਗਰ ਐਪਲੀਕੇਸ਼ਨ ਅਪਰੂਵ ਹੋ ਗਈ ਹੋਈ ਤਦੋਂ ਤੱਕ ਫਿਰ ਤੁਸੀਂ ਆਪਣੇ ਲੋਕਲ ਰਜਿਸਟਰ ਕੋਲ ਜਾ ਕੇ ਸੈਰੇਮਨੀ ਅਟੈਂਡ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਕੀ ਨੈਸ਼ਨੈਲਿਟੀ ਦਾ ਸਰਟੀਫਿਕੇਟ ਮਿਲਦਾ ਹੈ। ਨਾਜ਼ਰੀਨ ਬਰਦੇ ਅਗਲੇ ਕਾਲ ਅਵਰ ਜੀ ਫਰਮਾਓ ਹਾਂਜੀ ਸਰ ਜੀ ਮੈਂ ਆਪ ਜੀ ਨੂੰ ਪੁੱਛਣਾ ਸੀਗਾ ਕਿ ਅਸੀਂ ਨਾ 2012 ਚ ਅਸਾਲਮ ਦਾ ਕੇਸ ਲਾਇਆ ਸੀਗਾ ਮੇਰੇ 2 ਬੇਬੀ ਸੀਗੇ ਤਦ ਠੀਕ ਤੇ ਇੱਕ ਬੇਬੀ ਮੇਰਾ ਇੱਥੇ ਇੰਗਲੈਂਡ ਚ ਆ ਕੇ ਹੋਇਆ ਉਹ 3 ਸਾਲ ਦੀ ਹੋ ਗਈ ਆ ਅੱਛਾ ਬੱਚੇ ਮੇਰੀ ਬੇਟੀ ਹੈਗੀ ਹੈ 12 ਸਾਲ ਦੀ ਤੇ ਬੇਟਾ ਹੈਗਾ 9 ਸਾਲ ਦਾ ਠੀਕ ਤੇ ਫਿਰ ਉਹਨਾਂ ਨੇ ਨਾ ਸੈਕਿੰਡ ਅਪਾਇੰਟਮੈਂਟ ਚ ਮੇਰੀ ਡਿਊ ਡੇਟ ਸੀ ਤੇ ਮੈਂ ਨਹੀਂ ਗਈ ਮੇਰੇ ਹਸਬੈਂਡ ਤੇ ਡਿਪੈਂਡ ਸੀ ਨਾ ਅਸਾਲਮ ਤੇ ਉਹਨਾਂ ਨੇ ਰਿਫਿਊਜ਼ ਕਰ ਦਿੱਤਾ ਵਾ ਅੱਛਾ ਤਾਂ ਉਹਨਾਂ ਨੇ ਅਪੀਲ ਦੀ ਹੈ ਪਤਾ ਨਹੀਂ ਰਾਈਟ ਦਿੱਤਾ ਕਿ ਨਹੀਂ ਦਿੱਤਾ ਸਾਡੇ ਵਕੀਲ ਨੇ ਸਾਨੂੰ ਕੁਛ ਦੱਸਿਆ ਨਹੀਂ ਸਹੀ ਤਰ੍ਹਾਂ ਠੀਕ ਤਾਂ ਮੈਂ ਆਪ ਜੀ ਨੂੰ ਪੁੱਛਣਾ ਸੀਗਾ ਕਿ ਮੈਂ ਹੁਣ ਕੋਈ ਕੇਸ ਜੇ ਲਾਣਾ ਹੋਵੇ ਤੇ ਕਿਸ ਹੈਪ ਤੇ ਲਾ ਸਕਦੀ ਹਾਂ ਕਿਉਂਕਿ ਮੇਰੀ ਥੋੜੀ ਜਿਹੀ ਮੈਡੀਕਲ ਦੀ ਮੈਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਤੇ ਫਰੈਂਡ ਦੀ ਵੀ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਇੱਥੇ ਟਰਬਲ ਚ ਰਹਾਂ ਠੀਕ ਤੇ ਪਲੀਜ਼ ਮੈਨੂੰ ਦੱਸ ਦੋਗੇ ਮੈਂ ਫੋਨ ਕੱਟ ਕੇ ਤੇ ਕਿਸੇ ਸਮਝ ਨਹੀਂ ਕਿ ਕੀ ਕਰਾਂ ਹੁਣ ਮੈਂ ਅੱਗੇ ਠੀਕ
ਠੀਕ ਹੈ ਬਿਲਕੁਲ, ਜਹਾਂ ਤੱਕ ਤੁਸੀਂ ਕੇਸ ਦਾ ਤਾਲੁਕ ਹੈ ਤੇ ਬਿਲਕੁਲ ਤੁਸੀਂ ਕੋਲ ਤਿੰਨ ਆਪਸ਼ਨ ਮੌਜੂਦ ਹਨ। ਇੱਕ ਤੇ ਆਪਸ਼ਨ ਹੈ ਕਿ ਜਿਹੜਾ ਤੁਹਾਡਾ ਕੇਸ ਰਿਫਿਊਜ਼ ਹੋ ਗਿਆ ਹੈ ਉਸਦੇ ਖਿਲਾਫ ਤੁਸੀਂ ਕੋਰਟ ਤੇ ਅਪੀਲ ਕਰ ਸਕਦੇ ਹੋ, ਡਿਪੈਂਡ ਕਰਦਾ ਉਹ ਕਦੋਂ ਕੇਸ ਰਿਫਿਊਜ਼ ਹੋਇਆ ਹੈ। ਜਾਂ ਫਿਰ ਦੂਸਰੀ ਆਪਸ਼ਨ ਹੈ ਕਿ ਤੁਸੀਂ ਹੋਮ ਆਫਿਸ ਕੰਟੈਕਟ ਕਰਕੇ ਫਰਦਰ ਸਬਮਿਸ਼ਨ ਜਮ੍ਹਾਂ ਕਰਾ ਸਕਦੇ ਹੋ ਕਿ ਹੁਣ ਤੁਸੀਂ ਦੇ ਸਰਕਮਸਟਾਂਸਿਸ ਚੇਂਜ ਹੋ ਗਏ ਹਨ। ਜਾਂ ਫਿਰ ਤੀਜੀ ਆਪਸ਼ਨ ਹੈ ਕਿ ਤੁਸੀਂ ਫਰੈਸ਼ ਐਪਲੀਕੇਸ਼ਨ ਫਰੈਸ਼ ਕਲੇਮ ਵੀ ਜਮ੍ਹਾਂ ਕਰਾ ਸਕਦੇ ਹੋ। ਅਤੇ ਬਿਹਤਰ ਹੈ ਕਿ ਫੌਰਨ ਤੋਂ ਪਹਿਲੇ ਕਿਸੇ ਚੰਗੇ ਜਿਹੇ ਵਕੀਲ ਨਾਲ ਮਿਲੋ, ਉਹ ਤੁਸੀਂ ਅੱਗੇ ਦੱਸ ਦੇਣ ਕਿ ਇਹਨਾਂ ਤਿੰਨ ਆਪਸ਼ਨਸ ਤੋਂ ਤੁਸੀਂ ਵਾਸਤੇ ਬਿਹਤਰ ਆਪਸ਼ਨ ਕਿਹੜੀ ਹੋਏਗੀ। ਨਾਜ਼ਰ ਵਰਦੇ ਨੈਕਸਟ ਕਾਲਰ ਜੀ ਫਰਮਾਓ। ਜੀ ਮੈਂ ਪੁੱਛਣਾ ਸੀ ਕਿ ਮੇਰੇ ਫਾਦਰ ਤੇ ਮਦਰ ਦੋਵੇਂ ਏਜ ਹੈ ਕਿ ਫਾਦਰ ਇਜ਼ ਅਬਵ 66 ਇਅਰਸ ਐਂਡ ਮਾਈ ਮਮ ਇਜ਼ 60 ਇਅਰਸ ਓਲਡ, ਤੇ ਉਹਨਾਂ ਦਾ ਇਨਡੈਫੀਨੇਟ ਅਪਲਾਈ ਕਰਨਾ ਚਾਹੁੰਦਾ। ਦੇ ਟਰੈਵਲ ਐਵਰੀ ਈਅਰ ਔਨ ਐਵਰੀ 6 ਮੰਥ ਦੇ ਸਟੇ ਹੇਅਰ ਔਰ ਦੇ ਗੋ ਬੈਕ ਟੂ ਇੰਡੀਆ ਐਸ ਵੈਲ ਫੋਰ 6 ਮੰਥ, ਤੇ ਕੋਈ ਪ੍ਰੋਸੀਜਰ ਹੋ ਸਕਦਾ? ਠੀਕ ਬਿਲਕੁਲ ਹਾਂ ਜੀ, ਪ੍ਰੋਸੀਜਰ ਹੈ। ਜਿਹੜੇ ਤੁਸੀਂ ਦੇ ਪੇਰੈਂਟਸ ਉਹਨਾਂ ਨੂੰ ਕੋਲ ਦੋ ਆਪਸ਼ਨਸ ਮੌਜੂਦ ਹਨ। ਇੱਕ ਤੇ ਆਪਸ਼ਨ ਹੈ ਕਿ ਉਹ ਇੰਡੀਆ ਥਰੂ ਰਹਿੰਦੇ ਰਹਿੰਦੇ ਪਰਮਨੈਂਟ ਸਟੇ ਵਾਸਤੇ ਅਪਲਾਈ ਕਰਨ, ਜਾਂ ਫਿਰ ਦੂਜੀ ਆਪਸ਼ਨ ਹੈ ਕਿ ਉਹ ਇੱਥੇ ਆ ਕੇ ਵਿਜ਼ਿਟ ਵੀਜ਼ੇ ਤੋਂ ਪਰ ਵਿਦਇਨ 6 ਮੰਥਸ ਆਪਣਾ ਕਲੇਮ ਹੋਮ ਆਫਿਸ ਕੇ ਜਮ੍ਹਾਂ ਕਰਾਉਣ। ਮਗਰ ਅੱਜ ਕੱਲ੍ਹ ਇਸ ਕੈਟੇਗਰੀ 'ਤੇ ਕਾਫੀ ਜ਼ਿਆਦਾ ਚੇਂਜਿਸ ਆ ਗਈ ਹਨ, ਅਤੇ ਬਿਹਤਰ ਹੈ ਕਿ ਜਦੋਂ ਪੇਰੈਂਟਸ ਕੋਈ ਹੇਕਾ ਓਵਰ 70 ਉੱਤੇ ਫਿਰ ਕੋਸ਼ਿਸ਼ ਕੀਤੀ ਜਾਏ ਅਤੇ ਫਿਰ ਜ਼ਿਆਦਾ ਚੰਗੇ ਚਾਂਸਿਸ ਹੋਣਗੇ, ਤਦੋਂ ਤੱਕ ਉਹ ਤੁਸੀਂ ਕਿ ਇੱਥੇ ਆ ਕੇ ਵਿਜ਼ਿਟ ਵਗੈਰਾ ਕਰਦੇ ਰਹਿਣ। ਅਤੇ ਫਿਰ ਵੀ ਬਿਹਤਰ ਆਪਸ਼ਨ ਹੈ ਕਿ ਤੁਸੀਂ ਕਿਸੇ ਚੰਗੇ ਜਿਹੇ ਵਕੀਲ ਕੀ ਜਾ ਕੇ ਮਿਲੋ, ਉਹਨਾਂ ਕੀ ਸਾਰੇ ਸਰਕਮਸਟਾਂਸਿਸ ਦੱਸ ਦਿਓ, ਉਹ ਫਿਰ ਤੁਸੀਂ ਕਿ ਦੱਸ ਦੇਣਗੇ ਕਿ ਬਿਹਤਰ ਆਪਸ਼ਨ ਕੀ ਹੈ, ਕਿ 4-5 ਸਾਲ ਹੋਰ ਵੇਟ ਕਰ ਲੈਣ ਜਾਂ ਹੁਣ ਇੱਥੋਂ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰਾਓ। ਨਾਜ਼ਰੀਨ ਵਰਦੇ ਅਗਲੇ ਕਾਲਰ ਜੀ ਫਰਮਾਓ। ਜੀ ਹਾਂਜੀ, ਸਤਿ ਸ਼੍ਰੀ ਅਕਾਲ ਮਨੀ ਸਾਹਿਬ। ਏਦਾਂ ਸੀਗਾ, ਮੈਂ ਅਸੀਂ ਸਟੂਡੈਂਟ ਆਏ ਸੀਗੇ, ਠੀਕ, ਤੇ ਮੇਰਾ ਬੇਬੀ ਹੈ ਜਿਹੜਾ ਉਹ ਨੈਕਸਟ ਮੰਥ 7th ਈਅਰ ਦਾ ਹੋ ਜਾਣਾ ਆ, ਠੀਕ, ਤੇ ਮੈਂ ਹੁਣ ਇਸ ਟਾਈਮ ਇਲੀਗਲ ਹੈਗਾ ਆ, ਠੀਕ, ਤੇ ਆਪਾਂ ਮਤਲਬ ਕਦੋਂ ਕੇਸ ਲਾ ਸਕਦੇ ਆ, ਤੇ ਮਤਲਬ ਚਾਂਸਿਸ ਕਦੋਂ ਤੱਕ ਕੋਈ ਰਿਜ਼ਲਟ ਆਊਗਾ, ਜਾਂ ਕੋਈ ਮਤਲਬ ਪ੍ਰੋਬਲਮ ਨਾ ਨੀ ਕੋਈ ਪੈਂਦੀ, ਜਾਂ ਕਿੱਦਾਂ ਵੀ ਹੋ ਜਾਣਾ ਦੱਸਿਓ ਸਾਨੂੰ ਵੀ ਕਿੰਨਾ ਕੁ ਟਾਈਮ ਲੱਗੂਗਾ ਜਦੋਂ ਅਸੀਂ ਕੇਸ ਲਾ ਦੇਵਾਂਗੇ, ਤੇ ਸਾਨੂੰ ਕੀ ਕੀ ਡਾਕੂਮੈਂਟ ਨਾਲ ਬੱਚੇ ਦੇ ਜਾਂ ਸਾਡੇ ਕੀ ਕੀ ਚਾਹੀਦੇ ਆ, ਠੀਕ, ਤੇ ਉਹ ਪਲੀਜ਼ ਦੱਸਿਆ ਜੀ। ਬਿਲਕੁਲ ਅਸੀਂ ਦੱਸਦੇ ਹਨ, ਬਿਲਕੁਲ ਜਦੋਂ ਬੱਚੇ ਕੇ 7 ਸਾਲ ਕੰਪਲੀਟ ਹੋ ਜਾਣ ਤੇ ਤੁਸੀਂ ਕੇਸ 7 ਸਾਲ ਤੇ ਬਾਅਦ ਲਾਣਾ ਹੈ, ਤੇ ਹੈਗਾ ਮਹੀਨਾ ਵੇਟ ਕਰ ਲਿਓ, ਤੇ ਜਦੋਂ ਐਪਲੀਕੇਸ਼ਨ ਜਮ੍ਹਾਂ ਕਰਾਉਣੀ ਹੈ ਤੇ ਉਸ ਵਿੱਚ ਬੁਨਿਆਦੀ ਤੌਰ ਤੇ ਬੱਚੇ ਦੇ ਸਕੂਲ ਵਗੈਰਾ ਦੇ ਪੇਪਰ ਨਾਲ ਜਮ੍ਹਾਂ ਹੋਣੇ ਚਾਹੀਦੇ ਹਨ। ਤੁਸੀਂ ਅਗਰ ਕੋਈ ਕੌਂਸਲ ਟੈਕਸ ਵਗੈਰਾ ਪੇ ਕਰ ਰਹੇ ਹੋ, ਉਹ ਤੁਸੀਂ ਨਾਲ ਜਮ੍ਹਾਂ ਕਰਾ ਸਕਦੇ ਹੋ, ਨਾਲ ਕੋਈ ਬੈਂਕ ਸਟੇਟਮੈਂਟ ਵਗੈਰਾ ਹਨ ਉਹ ਅਟੈਚ ਕਰ ਸਕਦੇ ਹੋ, ਥੋੜ੍ਹੇ ਬਹੁਤੇ ਫੈਮਿਲੀ ਫੋਟੋਗ੍ਰਾਫ ਵੀ ਅਟੈਚ ਕਰ ਸਕਦੇ ਹੋ, ਅਤੇ ਇਸ ਤੋਂ ਇਲਾਵਾ ਤੁਸੀਂ ਕੋਈ 3-4 ਰੈਫਰੈਂਸ ਲੈਟਰਸ ਵੀ ਲੈ ਕੇ ਐਪਲੀਕੇਸ਼ਨ ਨਾਲ ਜਮ੍ਹਾਂ ਕਰਾ ਸਕਦੇ ਹੋ। ਅਤੇ ਜਦੋਂ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰਾਉਣੀ ਹੈ ਤਾਂ ਹੋਮ ਆਫਿਸ ਵਾਲੇ ਜਿਹੜੇ ਤੁਸੀਂ ਦੇ ਕੇਸ ਉੱਪਰ ਫੈਸਲਾ ਕਰਨਗੇ, ਉਹ 6 ਮਹੀਨੇ ਤੋਂ 8 ਮਹੀਨੇ ਦੇ ਅੰਦਰ ਅੰਦਰ ਕਰ ਲੈਣਗੇ। ਅਤੇ ਅਗਰ ਤਾਂ ਉਹਨਾਂ ਐਪਲੀਕੇਸ਼ਨ ਅਪਰੂਵ ਕਰ ਦਿੱਤੀ ਤਾਂ ਠੀਕ ਹੈ, ਅਗਰ ਉਹਨਾਂ ਕਿਸੇ ਕਾਰਨ ਨੇ ਕਿਸੇ ਵਜ੍ਹਾ ਤੋਂ ਰਿਫਿਊਜ਼ ਕੀਤੀ ਹੈ ਤਾਂ ਤੁਸੀਂ ਕੋਲ ਅਪੀਲ ਦਾ ਰਾਈਟ ਹੋਏਗਾ, ਤੁਸੀਂ ਫਿਰ ਇਸਕੀ ਕੋਰਟ 'ਤੇ ਚੈਲੰਜ ਕਰ ਸਕਦੇ ਹੋ। ਨਾਜ਼ਰੀਨ ਵਰਦੇ ਨੈਕਸਟ ਕਾਲਰ ਜੀ ਫਰਮਾਓ। ਵਾਲੇਕੁਮ ਸਲਾਮ ਜੀ, ਬੜੇ ਬਹੁਤ ਥੈਂਕ ਯੂ ਭਾਜੀ, ਮੈਂ ਤੁਹਾਡਾ ਜੀ ਠੀਕ, ਥੈਂਕ ਯੂ ਅਗਲੇ ਕਾਲਰ ਜੀ ਫਰਮਾਓ। ਸਤਿ ਸ੍ਰੀ ਅਕਾਲ, ਜਗ੍ਹਾ ਤੇ ਰਹਿ ਰਿਹਾ, ਐਨ ਐਮ ਸੀ ਐਗਰੀਮੈਂਟ ਮੇਰੇ ਕੋਲ ਨਹੀਂ ਹੈ, ਪਰ ਮੇਰੇ ਕੋਲ ਪੇ ਸਲਿੱਪਾਂ, ਕੰਮ ਦੇ ਹੋਰ ਸਭ ਕੁਛ, ਉਸ ਐਡਰੈਸ ਤੇ ਹੈ ਬੈਂਕ ਸਟੇਟਮੈਂਟ, ਠੀਕ, ਮੈਂ ਨਵੀਂ ਜਗ੍ਹਾ ਤੇ ਮੂਵ ਹੋਇਆ, ਉੱਥੇ ਮੈਂ ਐਨ ਐਮ ਸੀ ਐਗਰੀਮੈਂਟ ਲਿਖਿਆ ਸੀ 6 ਮਹੀਨੇ ਦਾ, ਮੈਂ 2 ਮਹੀਨੇ ਬਾਅਦ ਅਪਲਾਈ ਕਰ ਸਕਦਾ ਉੱਥੇ, 4 ਮਹੀਨੇ ਦੀ ਆਏ ਪੇ ਸਲਿੱਪਾਂ ਦੇ, 2 ਮਹੀਨੇ ਦੇ ਉੱਥੋਂ ਦੇ ਐਡਰੈਸ ਪੇ ਸਲਿੱਪਾਂ ਦਾ ਜਗ੍ਹਾ, ਠੀਕ, ਤੇ ਅਪਲਾਈ ਕਰ ਸਕਦਾ। ਤੇ ਬਾਕੀ ਦੂਜਾ ਕੁਸਚਨ ਮੇਰਾ ਇਹ ਆ ਵੀ ਇਹ ਜ਼ਰੂਰੀ ਹੈ ਜਦੋਂ ਬਿਲਕੁਲ, ਜਹਾਂ ਤੱਕ ਤੁਸੀਂ ਐਪਲੀਕੇਸ਼ਨ ਕਰਨ ਦਾ ਤਾਲੁਕ ਹੈ ਤੇ ਬਿਲਕੁਲ ਤੁਸੀਂ ਦੀ ਜਿਹੜੀ ਅੰਡਰਸਟੈਂਡਿੰਗ ਹੈ ਉਹ ਠੀਕ ਹੈ। ਜਦੋਂ ਤੁਸੀਂ ਨਵੀਂ ਜਗ੍ਹਾ ਮੂਵ ਹੋ ਗਏ ਹੋ ਤੇ 2-1 ਮਹੀਨੇ ਵੇਟ ਕਰੋ, ਤੇ ਫਿਰ ਤੁਸੀਂ ਵਾਈਫ ਕੀ ਪੇਪਰ ਵਗੈਰਾ ਭੇਜ ਕੇ ਸਪੋਂਸਰ ਕਰ ਸਕਦੇ ਹੋ, ਤੇ 4 ਮਹੀਨੇ ਦੀ ਬੈਂਕ ਸਟੇਟਮੈਂਟ ਪੇ ਸਲਿੱਪ ਪੁਰਾਣੇ ਐਡਰੈਸ 'ਤੇ ਹੋ ਗਈ, ਨਵੀਆਂ 2 ਮਹੀਨੇ ਦੀ ਨਵੇਂ ਐਡਰੈਸ 'ਤੇ ਹੋ ਗਈ। ਅਤੇ ਕੌਂਸਲ ਟੈਕਸ ਵਗੈਰਾ ਆਉਣਾ ਲਾਜ਼ਮੀ ਨਹੀਂ ਹੈ, ਕਿਉਂਕਿ ਤੁਸੀਂ ਟੈਨੈਂਸੀ ਐਗਰੀਮੈਂਟ ਦੇ ਉੱਪਰ ਡਿਪੈਂਡ ਹੁੰਦਾ ਹੈ। ਬਾਅਦ ਕੌਂਸਲ ਟੈਕਸ ਬਿੱਲ ਵਗੈਰਾ ਰੈਂਟ
ਦੇ ਅੰਦਰ ਇੰਕਲੂਡ ਹੁੰਦੇ ਹਨ ਅਤੇ ਜਿਸ ਤਰ੍ਹਾਂ ਤੁਸੀਂ ਬੈਂਕ ਸਟੇਟਮੈਂਟ ਹੈ ਉਹ ਸੇਮ ਐਡਰੈਸ 'ਤੇ ਆ ਜਾਏ ਉਹ ਵਧੀਆ ਹੈ, ਬੈਂਕ ਸਟੇਟਮੈਂਟ ਦੇ ਇਲਾਵਾ ਕੋਈ ਇੱਕ ਦੋ ਬਿੱਲ ਆ ਜਾਣ ਅਤੇ ਉਹ ਵੀ ਨਾਲ ਅਟੈਚ ਕਰ ਦਿਓ ਐਜ਼ ਆ ਪਰੂਫ ਆਫ ਐਡਰੈਸ, ਜਾਂ ਫਿਰ ਡਰਾਈਵਿੰਗ ਲਾਇਸੈਂਸ ਅਟੈਚ ਕਰ ਦਿਓ ਕਾਪੀ ਅਤੇ ਉਹ ਵੀ ਐਜ਼ ਆ ਐਵੀਡੈਂਸ ਚੱਲ ਜਾਣੇ ਹੈ। ਨਾਜ਼ਰੀਨ ਵਰਦੇ ਨੈਕਸਟ ਕਾਲਰ ਜੀ ਫਰਮਾਓ। ਹਾਂਜੀ ਨਮਸਕਾਰ, ਮੈਂ ਨਾ 2001 ਦੇ ਵਿੱਚ ਆਇਆ ਸੀ ਇੱਥੇ। ਠੀਕ। ਹਾਂਜੀ, ਅਤੇ ਫਿਰ 2004 ਦੇ ਵਿੱਚ ਨਾ ਮੇਰੇ ਵਾਈਫਾਈ ਪਾਸ, 2006 ਦੇ ਵਿੱਚ, 2009 ਦੇ ਵਿੱਚ ਕਾਕਾ ਵੀ ਨਾਲ ਰਿਹਾ, ਅਤੇ ਉਦੋਂ ਪਹਿਲੇ ਇੱਥੇ ਰਹੇ ਹਾਂ। ਅੱਛਾ। ਅਤੇ 2012 ਦੇ ਵਿੱਚ ਐਪਲੀਕੇਸ਼ਨ ਪਾਈ ਸੀ ਮੋਬਾਈਲ ਦੀ। ਠੀਕ। ਅਤੇ ਉਹ ਫਿਰ ਦੂਜਾ ਵੀ ਦੁਬਾਰਾ, ਅਤੇ ਹੁਣ ਸਾਡਾ ਕੇਸ ਜੁਡੀਸ਼ੀਅਲ ਰਿਵਿਊ ਦੇ ਵਿੱਚ ਹੈ। ਠੀਕ। ਠੀਕ ਹੈ ਬਿਲਕੁਲ, ਅਗਰ ਤੇ ਤੁਸੀਂ ਦਾ ਜੁਡੀਸ਼ੀਅਲ ਰਿਵਿਊ ਹਾਲੇ ਪੈਂਡਿੰਗ ਹੈ ਤੇ ਬਿਹਤਰ ਹੈ ਤੁਸੀਂ ਡਿਸੀਜਨ ਦਾ ਵੇਟ ਕਰੋ ਤੇ ਥੋੜੇ ਅਰਸੇ ਬਾਅਦ ਕੋਰਟ ਵਾਲੇ ਤੁਸੀਂ ਦੇ ਇਨ ਟੱਚ ਰਹੋ ਗਏ ਤੇ ਜਦੋਂ 7 ਕੰਪਲੀਟ ਹੋ ਜਾਂਦੇ ਫਿਰ ਕੇਸ ਦੇ ਜ਼ਿਆਦਾ ਚੰਗੇ ਚਾਂਸਿਸ ਬਣਦੇ ਹਨ। ਅਗਰ ਕੋਰਟ ਦੀ ਡੇਟ ਵਗੈਰਾ ਆ ਜਾਂਦੀ ਹੈ ਤੇ ਫਿਰ ਤੁਸੀਂ ਕੋਰਟ ਤੇ ਜਾ ਕੇ ਦੱਸ ਸਕਦੇ ਹੋ ਕਿ ਤੁਸੀਂ ਕੀ ਆਈ ਇੱਥੇ 14-15 ਸਾਲ ਹੋ ਗਏ, ਵਾਈਫ ਕੀ ਟਾਈਮ ਹੋ ਗਿਆ ਹੈ, ਤੇ ਹਿਊਮਨ ਰਾਈਟਸ ਦੀ ਬੇਸਿਸ ਤੇ ਉਹਨਾਂ ਕੀ ਰਿਕੁਐਸਟ ਕਰ ਸਕਦੇ ਹੋ ਕਿ ਤੁਸੀਂ ਕੀ ਇੱਥੇ ਸਟੇ ਦਿੱਤੀ ਜਾਏ। ਨਾਜ਼ਰੀਨ ਵਰਦੇ ਅਗਲੇ ਕਾਲਰ ਜੀ ਫਰਮਾਓ। ਹੈਲੋ ਜੀ। ਹਾਂਜੀ ਮਲਿਕ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਹੈ ਬਿਲਕੁਲ, ਹੋਰ ਵੀ ਕੋਈ ਸਵਾਲ ਹੈ ਤੁਸੀਂ ਦਾ? ਬਿਲਕੁਲ, ਅਸੀਂ ਦੱਸਦੇ ਹਾਂ ਮਦਰ ਦੇ ਮੁਤਲਕਾ, ਅਗਰ ਤੁਸੀਂ ਉਹਨਾਂ ਕੀ ਪੱਕੀ ਸਟੇ ਵਾਸਤੇ ਅਪਲਾਈ ਕਰਨਾ ਚਾਹੋ ਤੇ ਅਪਲਾਈ ਕਰ ਸਕਦੇ ਹੋ, ਤੇ ਉਸ ਵਿੱਚ ਬਿਹਤਰ ਆਪਸ਼ਨ ਹੈ ਕਿ ਉਹ ਪਹਿਲੇ ਇੱਥੇ ਵਿਜ਼ਿਟ ਤੇ ਆ ਜਾਣ ਤੇ ਇੱਥੋਂ ਤੁਸੀਂ ਕੇਸ ਵਗੈਰਾ ਜਮ੍ਹਾਂ ਕਰਾਓ। ਮਗਰ ਜਦੋਂ ਐਪਲੀਕੇਸ਼ਨ ਜਮ੍ਹਾਂ ਕਰਾਉਣੀ ਹੈ ਤੇ ਤੁਸੀਂ ਕੀ ਐਕਸਪਲੇਨੇਸ਼ਨ ਦੇਣੀ ਪਏਗੀ ਕਿ ਮਦਰ ਕਿਉਂ ਹੀ ਇੱਥੇ ਰਹਿਣਾ ਚਾਹੁੰਦੇ ਨੇ, ਉਹ ਆਪਣੇ ਬੇਟੇ ਕੋਲ ਇੰਡੀਆ ਕਿਉਂ ਨਹੀਂ ਰਹਿੰਦੇ ਹਨ, ਤੇ ਫਿਰ ਡਿਪੈਂਡ ਕਰਦਾ ਹੈ ਐਵੀਡੈਂਸ ਦੇ ਉੱਪਰ ਕਿ ਤੁਸੀਂ ਕੋਲ ਕਿੰਨਾ ਐਵੀਡੈਂਸ ਹੈ, ਜਿਸ ਤਰ੍ਹਾਂ ਤੁਸੀਂ ਇਹ ਪ੍ਰੂਵ ਕਰ ਪਾਓਗੇ ਮਦਰ ਤੁਸੀਂ ਦੇ ਉੱਪਰ ਫਾਈਨੈਂਸ਼ਲੀ ਤੇ ਫਿਜ਼ੀਕਲੀ ਡਿਪੈਂਡੈਂਟ ਹੈ, ਤੇ ਬਿਹਤਰ ਕਿਸੇ ਚੰਗੇ ਜੇ ਵਕੀਲ ਕੋਲ ਜਾ ਕੇ ਮਿਲੋ, ਤੁਸੀਂ ਕੀ ਦੱਸ ਦੇਣਗੇ ਕਿਹੜੇ ਕਿਹੜੇ ਡਾਕੂਮੈਂਟਸ ਨਾਲ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰਾ ਸਕਦੇ ਹੋ। ਬਰਦੇ ਹਾਂਜੀ, ਇੱਕ ਮੇਰਾ ਕੁਐਸਚਨ ਹੋਰ ਸੀਗਾ, ਮੈਂ ਭੁੱਲ ਗਿਆ ਤੁਹਾਨੂੰ ਪੁੱਛਣਾ ਜੀ, ਵੀ ਇੱਕ ਮੈਨੂੰ ਇਹ ਪਤਾ ਲੱਗਿਆ ਵੀ ਜੇ ਆਪਣੇ ਤੁਸੀਂ ਪੇਰੈਂਟਸ ਦਾ 5 ਸਾਲ ਜਾਂ 10 ਸਾਲ ਵਾਸਤੇ ਤੁਸੀਂ ਅਪਲਾਈ ਵੀ ਕਰ ਸਕਦੇ ਹੋ, ਉਹ ਵੀ ਕੋਈ ਆਪਸ਼ਨ ਹੈਗੀ ਹੈ? ਠੀਕ ਹੈ ਬਿਲਕੁਲ, ਮਦਰ ਵਾਸਤੇ ਅਗਰ ਤੇ ਉਹਨਾਂ ਉਹ 6 ਮਹੀਨੇ ਤੇ ਵੀਜ਼ੇ ਤੇ ਆਏ ਹਨ ਤੇ ਹੁਣ ਉਹ 2 ਸਾਲ ਵਾਸਤੇ ਅਪਲਾਈ ਕਰ ਸਕਦੇ ਹਨ, 2 ਸਾਲ ਮਲਟੀਪਲ ਐਂਟਰੀ ਵਿਜ਼ਿਟ ਵੀਜ਼ਾ ਤੇ 2 ਸਾਲ ਲੰਘ ਜਾਣ ਤੇ ਫਿਰ 5 ਸਾਲ ਵਾਸਤੇ ਕੋਸ਼ਿਸ਼ ਕਰ ਸਕਦੇ ਹਨ। ਠੀਕ ਹੈ, ਥੈਂਕ ਯੂ ਫਾਰ ਯੋਰ ਕਾਲ। ਨਾਜ਼ਰੀਨ ਵਰਦੇ ਹਨ ਅਸੀਂ ਅਗਲੇ ਕਾਲਰ ਦੀ ਤਰਫ਼ ਜੀ ਫਰਮਾਓ ਜੀ ਜੀ ਫਰਮਾਓ। ਹੈਲੋ ਹਾਂਜੀ ਫਰਮਾਓ, ਸਤਿ ਸ੍ਰੀ ਅਕਾਲ। ਠੀਕ, ਤੇ ਹਾਲੇ ਕੇਸ ਕਿਉਂ ਨੀ ਅਪਲਾਈ ਕੀਤਾ? ਕੀਤਾ ਨਹੀਂ ਸੀ ਪਰ ਉਹ ਫੜ ਹੋ ਗਿਆ ਆ। ਠੀਕ, ਤੇ ਉਹਦਾ ਹੁਣ ਕੋਰਟ ਵਿੱਚ ਕੇਸ ਲਾਇਆ ਸੀ, ਉੱਥੇ ਕੋਰਟ ਵਿੱਚ ਵੀ ਰਿਫਿਊਜ਼ ਹੋ ਗਿਆ ਆ। ਠੀਕ, ਨਹੀਂ ਜੀ। ਤੇ ਮੈਰਿਜ ਵਾਲੇ ਉਹਨਾਂ ਦੀ ਰਜਿਸਟਰ ਹੋ ਗਈ ਹੈ? ਰਜਿਸਟਰ ਹੋਈ ਹੈ ਵਿਆਹ? ਮੈਰਿਜ ਰਜਿਸਟਰ ਸੀਗੀ, ਪਰਮਿਸ਼ਨ ਲੈ ਕੇ ਫੇਰ ਵਿਆਹ ਕੀਤਾ ਸੀਗਾ। ਠੀਕ, ਤੇ ਹੁਣ ਉਹਨੇ ਕੋਰਟ ਵਿੱਚ ਫੇਰ ਰਿਫਿਊਜ਼ ਕਰ ਦਿੱਤਾ ਆ। ਠੀਕ, ਤੇ ਹਾਲੇ ਉਹ ਡਿਟੇਨ ਹੀ ਹੈ, ਹਾਲੇ ਉਹਨਾਂ ਕੀ ਅੰਦਰ ਰੱਖਿਆ ਜਾਂ ਰਿਲੀਜ਼ ਕਰ ਦਿੱਤਾ ਹੋਮ ਆਫਿਸ ਵਾਲੇ? ਅੰਦਰ ਹੀ ਰੱਖਿਆ ਉਹਨੇ। ਠੀਕ, ਠੀਕ ਹੈ ਬਿਲਕੁਲ, ਬਿਹਤਰ ਆਪਸ਼ਨ ਹੈ ਕਿ ਕਿਸੇ ਵਕੀਲ ਕੋਲ ਜਾ ਕੇ ਉਹਨਾਂ ਕੇ ਸਾਰੇ ਪੇਪਰ ਦਿਖਾਓ ਨਾ, ਤੇ ਅਗਰ ਕੋਰਟ ਵਾਲੇ ਇਹਨਾਂ ਦੀ ਕੇਸ ਰਿਫਿਊਜ਼ ਕਰ ਦਿੱਤਾ ਹੈ ਤੇ ਇਹਨਾਂ ਕੋਲ ਆਪਸ਼ਨ ਹੁੰਦੀ ਹੈ ਕਿ ਕੋਰਟ ਆਫ ਅਪੀਲ ਤੇ ਅਪੀਲ ਕਰ ਸਕਦੇ ਹਨ, ਤੇ ਉਹੀ ਹੈ ਕਿ ਅਗਰ ਅਪੀਲ ਇਹਨਾਂ ਦੀ ਕੋਰਟ ਆਫ ਅਪੀਲ ਤੇ ਲੱਗ ਜਾਏ ਫਿਰ ਜਿੰਨਾ ਅਰਸਾ ਇਹਨਾਂ ਦਾ ਕੇਸ ਚੱਲਦਾ ਰਹੇ ਤੇ ਹੋਮ ਆਫਿਸ ਕੀ ਰਿਕੁਐਸਟ ਕਰ ਸਕਦੇ ਹੋ ਕਿ ਇਹਨਾਂ ਕੀ ਸਾਈਨਾਂ ਤੇ ਛੋੜ ਦੇਣ, ਬੇਲ ਆਊਟ ਕਰ ਦੇਣ, ਟੈਂਪਰੇਰੀ ਐਡਮਿਸ਼ਨ ਤੇ ਰਿਲੀਜ਼ ਕਰ ਦੇਣ। ਤੇ ਪਰ ਕੋਰਟ ਵਾਲਿਆਂ ਨੇ ਇਹ ਗੱਲ ਕਹੀ ਆ ਵੀ ਅਸੀਂ ਇਹਨੇ ਇੰਡੀਆ ਨਹੀਂ ਜਾਣਾ, ਅਸੀਂ ਇਹਨੂੰ ਛੱਡ ਨਹੀਂ ਸਕਦੇ। ਠੀਕ ਹੈ, ਉਹ ਹੁਣ ਪੇਪਰ ਦੇਖਣੇ ਤੇ ਬਾਅਦ ਪਤਾ ਚੱਲੇਗਾ, ਕਿਉਂਕਿ ਅਗਰ ਕੋਰਟ ਵਾਲੇ ਇੱਕ ਦਫਾ ਕੇਸ ਰਿਫਿਊਜ਼ ਕਰ ਦੇਣ ਤੇ ਤੁਸੀਂ ਕੋਲ ਆਪਸ਼ਨ ਹੁੰਦੀ ਕਿ ਤੁਸੀਂ ਅੱਗੇ ਅਪੀਲ ਕਰੋ ਤੇ ਪੇਪਰ ਵਗੈਰਾ ਦਿਖਾਓ ਤੇ ਫਿਰ ਦੇਖਣੇ ਤੇ ਬਾਅਦ ਦੱਸਣਗੇ ਕਿ ਕਿਤੇ ਮੈਰਿਟਸ ਹਨ ਜਾਂ ਕਿਤੇ ਚਾਂਸਿਸ ਹਨ ਕਿ ਅੱਗੇ ਅਪੀਲ ਹੋ ਸਕਦੀ ਜਾਂ ਨਹੀਂ। ਨਾਜ਼ਰੀਨ ਵਰਦੇ ਅਗਲੇ ਕਾਲਰ ਜੀ ਫਰਮਾਓ। ਓਕੇ, ਓਕੇ, ਠੀਕ, ਥੈਂਕ ਯੂ ਜੀ ਫਰਮਾਓ।
हेलो। हाँ जी फरमाओ हाँ जी मलिक साहब जी। हेलो जी फरमाओ। हाँ जी मलिक साहब, सत श्री अकाल जी। सत श्री अकाल मलिक साहब, ऐसा नहीं, अभी स्टूडेंट आए हैं। अच्छा ते अभी जुडिशियल रिव्यू ते फाइल पाई है होना। ठीक ते जेड़ा बेबी साडा आया वो जाने की 4 साल का आया। ठीक ते सानू कोई उधर ना ही कोई जवाब आया जुडिशियल रिव्यू तो, ते नाले सानू प्लीज ये दस्या जे ते अभी कोई काम कुम कर सकता जिदा जो मैं डिपेंडेंट हाँ। ठीक ठीक है बिलकुल। जहां तक जुडिशियल रिव्यू का ताल्लुक है, अगर जुडिशियल रिव्यू तुसदा रिफ्यूज हो जाए तो तुसे कोल ऑप्शन होंदी है कि तुसी कोर्ट ऑफ अपील ते अपील कर सको या फिर होम ऑफिस ते फ्रेश एप्लीकेशन जमा करा सको। ते इस अलावा बेबी का जितना टाइम इतना ज्यादा निकलता उतना बेहतर है, जो बेबी की 5-6 साल कंप्लीट हो जाए उस बाद फाइल आओ तो फिर केस से ज्यादा चंगे चांसेस बनते हैं। जहां तक काम की परमिशन का ताल्लुक है, ते अगर जुडिशियल भी तुसदा पेंडिंग हो तो फिर कानूनी तौर पर तुसे कोल काम की परमिशन नहीं होंगी, मगर तुसी होम ऑफिस तो रिक्वेस्ट कर सकते हो। नाजिन बढ़ते हैं अगले कॉलर। जी फरमाओ जी। सत श्री अकाल जी। मैं ना अपने पेरेंट्स ने ऐसी 2009 विच ठीक ते अजी मैंने 7 इयर्स हुए नहीं के ते सी एप्लीकेशन लाई सी की ह्यूमन राइट्स ठीक ते वो रिफ्यूज हो गई सी ते हुन फर्स्ट ट्रिब्यूनल विच है ठीक ते मेरा सवाल है मैं हुन लेवल 5 कर रहा मैं ते GCSE ए लेवल्स कीते है ठीक ते मैं यूनिवर्सिटी जाना चाहना ठीक ते तुसी मैं दस सकदे मेरा फी स्टेटस ते इमिग्रेशन स्टेटस की हो सकदा। ठीक है बिल्कुल। जहां तक केस का ताल्लुक है, अजकल यूनिवर्सिटीज आले कुछ काफी सख्त हैं, वो कहते हैं कि जो तुसों को वीजा नहीं होगा उन्हें तुसें की यूनिवर्सिटी ते इनरोल नहीं करना, ते जड़ी फी स्टेटस होगी वो इंटरनेशनल स्टूडेंट दी लागू होगी। ते उम्मीद यही कर दें कि जदों नेक्स्ट ईयर यूनिवर्सिटी खोलनी है उस पहले पहले अगर तुसदा मैटर रिजॉल्व हो जाता है ते फिर किसी किस्म दा कोई प्रॉब्लम नहीं आ सकता। नाज़रीन इत्थे तक दा अज दा शो है कि घंटे दा वक्त था बड़ी छेती नाल गुजर गया, जो तुसे दे सामने जितनी ज्यादा कॉल ले सकता ते लीती फिर भी किसी दी कॉल ना मिल पाई होए ते अगले सैटरडे अगले हफ्ते फिर इत्थे आउणगे। तद तक मौजूदा दीजो, रब रखा। बोले